नियमना हाँ बेबे उरे आकुड़े माने जा मैंने कंबल जा के गई अंदरों पता नहीं की हो जाता काम भी नहीं करन दंदी छोटी नु मार ला बेबे बोला वो तो आप बेचारी काम करी जाती है झाड़ू मारी जाती है पता नहीं मेरे हाथ लिबड़े हुए सीगे कुछ नहीं होता हाथ खानू पता नहीं माता नु की हो जाता माड़ा नहीं डंगरा के नहीं जान दंदी आ ला बेबे नहीं मैंने पाला चढ़ गया और हूं मैं कंबल ना मंगावा रजाई चो निकल के आई सी कोई ना नन पाखे लावे बस भज भज पैंदी है जे माड़ा जा आखे लाना बोलनी नहीं दिंदी हैगी चल ये संभरी जाती है बेचारी भाई बेबे हाँ पता मैं ये कहती सी हाँ वह मेरा बापू आने को कहता सी आज नहीं कल नू आऊगा कल नू आऊगा हाँ अच्छा फिर तू आए करी सेवक तो समान मंगा ली बिट्टू दी हट तो है तो वधिया जे तो बिस्कुट मंगा ली काजू वाले ठीक है ते नाले भुजिया मंगा ली ठीक है चंगा हाँ बेबे पैसे नहीं सीगे मेरे को पैसे कोई नहीं मैं दे दूंगी पैसे था ठीक है हाँ आई करी फिर तू मैनू दे दी पैसे फिर मैं अथने जे मंगा लूंगी कल आऊगा ना बापू तो हाँ नाले दुध रख लो आए दुध च पत्ती पा दियो सेवियां सुवियां बना दी नहीं कस्टर्ड बना दी चंगा ठीक है हाँ रोटी नाल कुछ तो बनावेगी हाँ होर हुण हाँ मसा तो आउंदा गा होर बना लेंगे कोई मैं तो खोआ धर दी पंजीरी दी कौली धर दी अमन किधर गई बेचारे दे बुढ़ा है पूरी सेवा रखी अमन किधर गई बेबे अमन इथी फिर दी थी मैं सांकनी अच्छा की कही जांदी सी तू बोली दी जांदी सी मैं तो कुछ नहीं कहा थी उन्हों मैं तो कंबल ही मंगाया सी कंबल पीछे लग गई बोलन कहनी छोटी नू कह दे मैं कहा छोटी बेचारी संभरी जाती है अच्छा होर चल कोई नहीं बेबे मैनू कह दिया करा ना फिर वो भी की कर दी थी मेरे सामने फिर दी सी वो ता कहता सी मैं चल ठीक है बेबे मैं चंगा काम कर दी हूँ होर रोटी कर ले काम अमन अच्छा इधर फिर दी है की कर दी थी कख पानी है हाँ जी पाते फिर पाते सी नहीं मैं पाना कोई नहीं चल कोई नहीं मैं पाते सी डोल दी वाली है बच्ची जी नहीं कर दिया नहीं और चाह चू बनाई है कि बनाई थी चल आ गया अग भी बुझाई बैठे ठंड ही बड़ी ज्यादा हैगी चूल्हे ते बना लिया करो चाह पानी नाले बंदा सेक लैंदा है गैस ते धर लैने हो मैं तो चूल्हे ती बनाने हुंनी है ओ सोटी ने बनाई सी अज गैस ते जा अच्छा वो तो फिर गैस ती बनाउंदी है सरदार नी वो बड़े लोग ने आपां गरीब हां भाई चल पी लो तुसीं जा तू पी ली सी मैं तो पी ली सी पिया चा हाँ पिया बेबे की रौला जा पाई आंदा ते चूल्हे ते धर दियां चा के गांश ते धर लो चूल्हे ते धर लो चूल्हे ते कहना सी अच्छा चूल्हे ते कहना थी हाँ मां कीते बचत करदा भी गैस ते धर लिया करो भी चूल्हे चक नाम चा ना ना मैं ता कहना हुन चूल्हे च अग मचाओ समान वाली सियाल दा महीना बंदा सेक ले मचाउंदियां नहीं फिर मैं भी कहता 20 वारी मचाउंदियां नहीं मचाउंदियां नहीं मचाउंदी नहीं इक नु कहना अमन ता करदी है मचाउंदी क्यों नहीं चूल्हे च ही करदी है चाह पानी सारा कुछ कानू कर दे चूल्हे ते तू देखिया कर आके तेनु अज पता लग जूगा अथने अथने आई तो पता लग जी देखदा हुन मैं केड़ा कोई बाहर अंदर रहना उरी रहना मैं मेनू पता गोहा भी छिड़दी है पासदी भी है डंगर पशुआं दा भी सारा वो करदी है ई तां सरदार नहीं अंदर नूं पक्के पक्के झाड़ू मार के बह जांदी आराम नाल उत्तों दू कह देनी हां पुत्त सक गई होवेंगी दम लै ला ओह नाले सारा दिन करदी है अमन नाले ओहदा नां नहीं ना क्यों नहीं करदी नहीं बथेरा कही दा करदी नहीं हैगी टज जांदी है तेरे नाल कौन ओह फिरदी फिरदी करदी लगदी है तैनूं फिरदी दींदी है भी कम करदी है पता नहीं
ਲੈ ਕਮਾਲ ਹੋ ਗਈ ਉਹ ਜਾਗਦੇ ਨੂੰ ਪੈਰੀ ਪਾਈ ਜਾਂਦੀ ਆ ਮੈਂ 24 ਘੰਟੇ ਤਾਂ ਘਰੇ ਰਹਿਣਾ ਜਦੋਂ ਬੰਦਾ ਡਿਊਟੀ ਕਰਦਾ ਹੋਵੇ ਬਾਹਰ ਫਿਰ ਤਾਂ ਪਤਾ ਹੋਵੇ ਮੈਂ ਵੀ ਇੱਥੇ ਬੈਠੀ ਹੁੰਨੀ ਆ ਬਾਹਰ ਮੈਂ ਵੀ ਇੱਥੇ ਬੈਠੀ ਰਹਿਣੀ ਆ ਮੇਰੀ ਨਿਗਾਹ ਹੀ ਤੇਰੇ ਲਵੇ ਤਾਂ ਬੈਠੀ ਜੀ ਘਟ ਹੈ ਅਮਨ ਕਿੱਥੇ ਆ ਕੁੜੇ ਤੂੰ ਹਾਂ ਬੇਬੇ ਮੈਨੂੰ ਰੋਟੀ ਲਿਆ ਕੇ ਦੇਈ ਲੈ ਕੇ ਆਉਣੀ ਆ ਹੋਰ ਲਿਆ ਰੋਟੀ ਅੱਜ ਤਾਂ ਕਿੰਨਾ ਕੁ ਵੇਲਾ ਹੋ ਗਿਆ ਲੈ ਬੇਬੇ ਖਾ ਲਾ ਰੋਟੀ ਕਿੰਨਾ ਚਿਰ ਲਾਤਾ ਮੈਂ ਗਰਮ ਕਰਨ ਲੱਗੀ ਸੀ ਬੇਬੇ ਰੋਟੀਆਂ ਪਾਣੀ ਲਿਆਣਾ ਲੈ ਕਹਿੰਦੀ ਗਰਮ ਕਰਨ ਲੱਗ ਗਈ ਸੀ ਰੋਟੀਆਂ ਨਹੀਂ ਰੋਟੀਆਂ ਦਾ ਪਾਣੀ ਵਰਗੀਆਂ ਠੰਡੀਆਂ ਪਈਆਂ ਨੇ ਰੋਟੀਆਂ ਦੇ ਤਾਂ ਹੱਥ ਵੀ ਨਹੀਂ ਲੱਗਦਾ ਦਾਲ ਵੀ ਬਰਫ ਵਰਗੀ ਪਈ ਹੈ ਬੇਬੇ ਤੂੰ ਤਾਂ ਉਈ ਨਕੋਚਾਂ ਕੱਢੀਆਂ ਨਹੀਂ ਰਹਿੰਦੀਆਂ ਦੇਖ ਲਾ ਲੈ ਬਰਫ ਵਰਗੀ ਦਾਲ ਪਈ ਹੈ ਜਮਾ ਠੰਡੀ ਰੋਟੀਆਂ ਪਈਆਂ ਨੇ ਆ ਲੈ ਫੜ ਪਾਣੀ ਤੇਰੇ ਤਾਂ ਕੁਛ ਨਾ ਕਰੇ ਪਾਣੀ ਕਿਹੜਾ ਤੱਤਾ ਹੈ ਪਾਣੀ ਵੀ ਜਮੀ ਠੰਡਾ ਦਾਲ ਤਾਂ ਭੋਰਾ ਸਵਾਦ ਨਹੀਂ ਲੈ ਜਾ ਨੀ ਬੜਾ ਚੱਕੇ ਆ ਲੈ ਜਾ ਚੱਕੇ ਆਪਦੀਆਂ ਰੋਟੀਆਂ ਨਾਲ ਪਾਣੀ ਕੀ ਹੋ ਗਿਆ ਬੇਬੇ ਮੈਨੂੰ ਖਾਂਦੀ ਭੋਰਾ ਸਵਾਦ ਨਹੀਂ ਹੈਗੀ ਚਿਰ ਚਿਰ ਕਰੀ ਜਾਂਦੀ ਰਹਿੰਦੀ ਆ ਤੂੰ ਤਾਂ ਕਿੱਦਾਂ ਦੀ ਆਈ ਇਹਨੂੰ ਦਾਲ ਪਾਣੀ ਨਾ ਇਹਨੂੰ ਕਰਨਾ ਆਇਆ ਪਤਾ ਨੀ ਦਿਮਾਗ ਨੂੰ ਕਿੱਥੇ ਰੱਖਦੀਆਂ ਨੇ ਕਿੱਥੇ ਸੁਰਤੀ ਲਾਈ ਰੱਖਦੀਆਂ ਨੇ ਵੀ ਕੋਈ ਚੱਜ ਨਾਲ ਤੜਕਾ ਤੁੜਕਾ ਭੁੰਨ ਕੇ ਸਬਜ਼ੀ ਬਣਾ ਲਓ ਕੁਛ ਨੀ ਕਰਨਾ ਆਉਂਦਾ ਰੋਟੀਆਂ ਕੇ ਤੱਤੀ ਆਉਂਦੀਆਂ ਹੀ ਆ ਠੰਡੀਆਂ ਲੈ ਕੇ ਆ ਗਈ ਜਮੀ ਬਰਫ ਵਰਗੀਆਂ ਵੀ ਬੁੜਾ ਬੰਦਾ ਦੱਸ ਰੋਟੀ ਐ ਠੰਡੀ ਕਿਵੇਂ ਖਾਊ ਐ ਨੀ ਮਾੜਾ ਮੋਟਾ ਘਿਓ ਕੰਦੂ ਪਾ ਦਿਆਂ ਭੋਰਾ ਚਮਚਾ ਘਿਓ ਦੇ ਪਾ ਲਿਆ ਵੇ ਵੀ ਐ ਘਿਓ ਕਿੱਥੋਂ ਪਾਲਾਂ ਤੈਨੂੰ ਦੁੱਧ ਤਾਂ ਜੰਮਿਆ ਨੀ ਹੈਗਾ ਇੰਨੀ ਠੰਡ ਆ ਗਈ ਜਮਾਉਣਾ ਨੀ ਆਉਂਦਾ ਜੰਮੇ ਕਿੱਥੋਂ ਸਮਾਰ ਕੇ ਤੱਤਾ ਠੰਡਾ ਜਮਾ ਕੇ ਲਕੋ ਤੂੰ ਦੇਖਾਂ ਜੰਮੇ ਨਾ ਫਿਰ ਛੋਟੀ ਤਾਂ ਜਮਾ ਲਿਆ ਕਰ ਛੋਟੀ ਜਮਾ ਦਿਆ ਕਰੂਗੀ ਵੱਡੇ ਕੰਬਲ ਨਾਲ ਲਕੋਇਆ ਕਰ ਲਕੋਇਆ ਕਰ ਵੱਡੇ ਕੰਬਲ ਹਾਂ ਵੀ ਤੂੰ ਕੋਈ ਬੋਰੀ ਬੋਰੀ ਥੱਲੇ ਧਰ ਕੇ ਲਟਕਣੇ ਥੱਲੇ ਸਮਾਰ ਕੇ ਜਮਾ ਦੁੱਧ ਪਾਲਾ ਵੀ ਦੇਖ ਕਿੰਨਾ ਪੈਂਦਾ ਜਦੋਂ ਬੋਲੂ ਉਹਨੂੰ ਕਹੂਗੀ ਉਹਨੂੰ ਕਹਿੰਦੇ ਆਹ ਕੰਮ ਉਹਨੂੰ ਕਹਿੰਦੇ ਆਹ ਕੰਮ ਲੈ ਵੀ ਦੱਸ ਤੂੰ ਕੀ ਕਰੇਂਗੀ ਫਿਰ ਸਾਰਾ ਜਦੋਂ ਉਸੇ ਨੇ ਕਰ ਲਿਆ ਬਾਲਾ ਸਰੀਕਾ ਕਰਦੀ ਹੈ ਹੱਦ ਹੋਈ ਪਈ ਜਮੀ ਜਮੀ ਨੀ ਆਖੇ ਲੱਗਦੀ ਕਿਸੇ ਵੇਲੇ ਵੀ ਹੁਣ ਅੰਦਰੋਂ ਨਿਕਲਿਆ ਕੰਦਰ ਹੀ ਰਹੇਗੀ ਕੀ ਹੋ ਗਿਆ ਬੇਬੇ ਜਮੀ ਟਿਕਣ ਦਿੰਦੀ ਹੈਗੀ ਤੂੰ ਤਾਂ ਹੁਣ ਕੋਈ ਕੰਮ ਧੰਦਾ ਕਰ ਲੈ ਚੁੱਲ੍ਹੇ ਲਵੇ ਲੱਗ ਜਾ ਲਸਣ ਕੰਢੇ ਛਿੱਲ ਲੈ ਚੱਕੜ ਕਰ ਲੈਨੀ ਹੈਗੀ ਆਪ ਨਾ ਡੱਕਾ ਤੋੜੀ ਤੂੰ ਇਤਨਾ ਡੰਗਰ ਗੇੜਾ ਦੇਣ ਲੱਗ ਜਾਣਗੇ ਇਤਨਾ ਤੂੰ ਫਿਰਦੀ ਰਹੀ ਪਾਂਕੇ ਮਾਰਦੀ ਲਸਣ ਨੀ ਗੰਢਾ ਨੀ ਹੈਗਾ ਕਹਿੰਦੀ ਦਾਲ ਸਬਜ਼ੀ ਨੀ ਸਵਾਦ ਬਣਦੀ ਦਾਲ ਸਬਜ਼ੀ ਕਿੱਥੋਂ ਸਵਾਦ ਬਣੂਗੀ ਲਿਆ ਕੇ ਤਾਂ ਕੁਛ ਦਿੰਦੇ ਨੀ ਭਾਂਤੋ ਭਾਂਤੇ ਸਵਾਦ ਭਾਲਦੇ ਹੋ ਬੇਬੇ ਤੁਸੀਂ ਨੀ ਲਿਆ ਕੇ ਕਿਉਂ ਨਹੀਂ ਦਿੰਦੇ ਰੋਜ਼ ਤਾਂ ਲਿਆਉਂਦੇ ਆ ਮੈਨੂੰ ਨੀ ਪਤਾ ਨਾ ਲਸਣਾ ਨਾ ਗੰਢਾ ਦਾ ਮੈਥੋਂ ਨੀ ਫਿਰ ਉਹ ਬਣਦੀ ਮੈਂ ਤਾਂ ਜਹੀ ਜੀ ਹੋਊਗੀ ਨਾ ਰੁੱਖੀ ਮਿੱਸੀ ਉਹ ਜੀ ਬਣਾ ਕੇ ਧਰ ਦੂੰਗੀ ਨੀ ਤੂੰ ਤੁਰੀ ਫਿਰਦੀ ਰਹੇ ਮੇਰੀ ਸੋਚ ਚ ਜਾ ਕੇ ਦੇਖ ਆ ਸਭ ਕੁਛ ਪਿਆ ਪਿਆ ਗਾ ਸਭ ਕੁਛ ਮੈਂ ਤਾਂ ਆਪਦਾ ਡੰਗਰ ਪਸ਼ੂ ਦਾ ਕਰਦੀ ਆ ਉਹਦੀਆਂ ਚੀਜ਼ਾਂ ਬਣਾਈਆਂ ਪਸੰਦ ਆਉਂਦੀਆਂ ਨੇ ਉਸੇ ਤੇ ਕਰਵਾ ਲਿਆ ਕਰੇ ਕਰ ਮਟਰ ਪਨੀਰ ਉਹ ਬਣਾ ਕੇ ਦੇਊਗੀ ਤੈਨੂੰ ਮੇਰਾ ਤਾਂ ਨੱਕ ਥੱਲੇ ਨਹੀਂ ਆਉਂਦਾ ਤੇਰੇ ਦੇਖੀ ਜਾਈ ਸਾਂਭੂ ਵੀ ਮੈਂ ਤੈਨੂੰ ਜਿਹੜੀ ਚ ਨਗੋਚਾਂ ਕੱਢਦੀ ਆ ਸਾਰਾ ਦਿਨ ਉਹ ਆ ਗਿਆ ਸੇਵਕ ਕਿੱਥੇ ਗਿਆ ਸੀ ਪੁੱਤਾ ਮੈਂ ਤਾਂ ਅੜਤੀ ਰੋਜ਼ ਨਾਲ ਪਤਾ ਵਜਾ ਕਰਨ ਗਿਆ ਸੀ ਬੇਟੇ ਕਰੇ ਆ ਹਾਂ ਕਰੇ ਆ ਚਲ ਚੰਗੀ ਗੱਲ ਹੈ ਜੇ ਕਰੇ ਆ ਵਧੀਆ ਹੋ ਗਿਆ ਮੈਂ ਕਿਹਾ ਰਿਸ਼ਤੇਦਾਰ ਦੇ ਆਉਣ ਨੂੰ ਕਹਿੰਦੇ ਨੇ ਤੇਰੇ ਸਹੁਰਾ ਆਉਣ ਨੂੰ ਕਹਿੰਦਾ ਸੀ ਅੱਛਾ ਹੋਰ ਸਮਾਨ ਲਿਆ ਕੇ ਰੱਖ ਲਈ ਕੋਈ ਨਾ ਲਿਆ ਲੋਗੇ ਹਾਂ ਜੇ ਪੈਸੇ ਹੈ ਨਹੀਂ ਪੁੱਤ ਮੇਰੀ ਮਾਰੀ ਚੋਲੇ ਜੀ ਚੱਕ ਕੇ ਮੈਂ ਕੱਲ ਪਿਲਸਣ ਜਾਈ ਤੇ ਨਾ ਨਾ ਬੇਬੇ ਪੈਸੇ ਤਾਂ ਹੈਗੇ ਮੇਰੇ ਕੋਲੇ ਹੈਗੇ ਨੇ ਚੱਲ ਚੰਗਾ ਲਿਆਈ ਫਿਰ ਐਨੀ ਪਤਾ ਉਹ ਦੂਜੇ ਦੇ ਵੀ ਆਉਂਦੇ ਹੁਣ ਰਿਸ਼ਤੇਦਾਰ ਉਹ ਵੀ ਗੱਲਾਂ ਜਾਂ ਕਰੀਆਂ ਸੀ ਕੱਲ ਫੋਨ ਤੇ ਅੱਛਾ ਹਾਂ ਕਰੀਆਂ ਸੀ ਕਿ ਮੇਰੀਆਂ ਭਤੀਜੀਆਂ ਆ ਜਾਣ ਭਤੀਜੀਆਂ ਆ ਜਾਣ ਚੱਲ ਕੋਈ ਨਾ ਆ ਜਾਣਗੇ ਫਿਰ ਛੁੱਟੀਆਂ ਨਹੀਂ ਹੋ ਰਹੀਆਂ ਨੇ ਹੁਣਾ ਹਾਂ ਦੇਖੋ ਫਿਰ ਜਸਪ੍ਰੀਤ ਕਿੱਥੇ ਬੇਬੇ ਅੰਦਰ ਹੀ ਹੈ ਪੁੱਤ ਅੱਛਾ
ਕੋਈ ਨਾ ਬਾਪੂ ਫੋਨ ਕਰਕੇ ਆਊਗਾ ਲੈ ਆਵਾਂਗੇ ਮੌਕੇ ਤੇ ਚਲ ਹਾਂ ਹੀ ਕਰ ਲਿਓ ਨਹੀਂ ਜਸਪ੍ਰੀਤਾ ਆਈ ਬੇਬੇ ਉਰੇ ਆ ਮੇਰੇ ਕੱਪੜੇ ਪ੍ਰੈਸ ਕਰੇ ਹੋਏ ਨੇ ਕਿਹੜੇ ਬੇਬੇ ਮੇਰੇ ਨਵੇਂ ਕੱਪੜੇ ਪ੍ਰੈਸ ਕਰੇ ਹੁਣ ਮੈਂ ਭੋਗ ਤੇ ਜਾਣਾ ਸੀ ਹਾਂ ਬੇਬੇ ਕਰੇ ਪਏ ਨੇ ਹੋਰ ਕਵੇੜਾ ਹੋ ਗਿਆ ਉਧਰ ਪਏ ਨੇ ਉੱਥੇ ਧਰਤੇ ਸੀ ਤੇਰੇ ਕਮਰੇ ਚ ਪਾਵਾਂ ਫਿਰ ਮੈਂ ਜਾ ਕੇ ਕੱਪੜੇ ਪਾਵਾਂ ਭਾਈ ਆਏ ਤਾਂ ਛੋਟੀ ਬਹੂ ਤਾਂ ਸਾਡੀ ਇੰਨੀ ਸਿਆਣੀ ਹੈ ਆਹ ਪਏ ਨੇ ਕੱਪੜੇ ਪ੍ਰੈਸ ਕਰੇ ਆਹੀ ਪਾ ਲੈਂਦੀ ਹਾਂ ਹੋਰ ਠੰਡ ਹੈ ਆਹੀ ਪਾ ਲੈਂਦੀ ਹਾਂ ਖਾਖੀ ਜੇ ਵਧੀਆ ਨੇ ਨਵਿਆਂ ਦਾ ਤਾਂ ਖੜੀ ਛੱਡਾਂ ਉਹ ਤਾਂ ਚਿਲਕਣੇ ਜੇ ਵਾਲੇ ਨੇ ਆਹੀ ਪਾਉਂਗੀ ਹੋਰ ਇਹੀ ਪਾ ਲੈਂਦੀ ਹਾਂ ਮੋਟੇ ਨੇ ਨਾਲੇ ਹਵਾ ਘੱਟ ਲੱਗੂ ਮੈਂ ਮਾੜਾ ਜਿਹਾ ਪਿੰਡੇ 'ਤੇ ਪਾਣੀ ਛਿੱਟਿਆ ਵਾਂ ਚੌਲ ਤਾਂ ਆਹੀ ਲੈ ਲੂੰਗੀ ਆ ਕੇ ਇਸੇ ਕਰ ਜਾਂਦੀ ਹਾਂ ਤੇਰਾ ਮਾੜਾ ਜਿਹਾ ਨਾ ਆਇਆ ਮੈਂ ਚਰਕਦੇ ਨੇ ਕੁੜੇ ਮੈਨੂੰ ਚੱਪਲਾਂ ਫੜਾ ਜਾਓ ਇੱਕ ਜਣੀ ਚੱਪਲਾਂ ਫੜਾ ਜਾਓ ਮੈਂ ਭੁੱਲ ਕੇ ਬੂਟ ਲੈ ਗਈ ਆ ਲੈ ਬੇਬੇ ਆ ਚੱਪਲਾਂ ਧਰ ਦੇ ਬਾਲੀਆਂ ਤਰੀਫਾਂ ਕਰਦੀ ਆ ਉਹਦੀਆਂ ਉਹ ਤਾਂ ਅੰਦਰ ਵੜ ਕੇ ਮੁੜ ਕੇ ਨਿਕਲਦੀ ਨੀ ਮੈਂ ਹੀ ਕੰਮ ਆਉਂਦੀ ਆ ਨਾਲੇ ਵਾਹਿਗੁਰੂ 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 ਮੇਰੇ ਜਾਂਦੀ ਨੂੰ ਕਿਤੇ ਭੋਗਦੀ ਨਾ ਪਏ ਜੀ ਹਿੰਮਤ ਜੀ ਨਾਲ ਜਾਣਾ ਪਊਗਾ ਜਸਪ੍ਰੀਤ ਕਿੱਧਰ ਗਈ ਕੁੜੇ ਅੰਦਰ ਹੀ ਹੋਣੀ ਬੇਬੇ ਨਾਲੇ ਚੰਗਾ ਭਲਾ ਪਤਾ ਗਾ ਵੀ ਅੰਦਰ ਬੈਠੀ ਹੁੰਦੀ ਆ ਜਾਣ ਜਾਣ ਪੁੱਛਦੀ ਆ ਰੀਤਾ ਉਰੇ ਆ ਅੱਛਾ ਮੈਂ ਤਾਂ ਥੱਕ ਗਈ ਭਾਈ ਸਾਂ ਤੁਰਿਆ ਜਾਂਦਾ ਮੈਥੋਂ ਤਾਂ ਜੰਮੀ ਆ ਗਈ ਹਾਂ ਕੀ ਲਈਆਂ ਬੇਬੇ ਇਹ ਤਾਂ ਮੈਂ ਇੱਕ ਸੂਟ ਲਿਆਈ ਸੀ ਪੁੱਤ ਤੇਰੇ ਖਾਤਰ ਆ ਦੇਖ ਲੈ ਜੇ ਪਸੰਦ ਕਰ ਲੈਗੀ ਸੋਹਣਾ ਹਾਂ ਬੇਬੇ ਸੂਟ ਤਾਂ ਬਹੁਤ ਸੋਹਣਾ ਗਾ ਉੱਥੇ ਸੇਲ ਲੱਗ ਰਹੀ ਸੀ ਦਰਵਾਜ਼ੇ 'ਚ ਪਿੰਡ ਅੱਛਾ ਹਾਂ ਸੋਹਣਾ ਗਾ ਬਹੁਤ ਸੋਹਣਾ ਗਾ ਸੂਟ ਤੇ ਕਿੰਨੇ ਦਾ ਆਏਗਾ ਇਹ ਤਾਂ 550 ਦਾ ਆਇਆ ਬੇਬੇ ਮੇਰੇ ਵਾਸਤੇ ਨਹੀਂ ਲੈ ਕੇ ਆਈ ਤੇਰੇ ਵਾਸਤੇ ਨਹੀਂ ਆਈ ਭਾਈ ਮੈਂ ਫੇਰ ਲਿਆਉਂਗੀ ਜਿੱਦੇ ਫੇਰ ਪਿਲਸਣ ਮਿਲੀ ਹੈ ਰੁੱਸਗੀ ਬੇਬੇ ਫਿਰ ਤੂੰ ਉਹਦੇ ਵਾਸਤੇ ਵੀ ਲਿਆ ਦਿੰਦੀ ਕਿ ਉਹ ਕਹੂਗੀ ਵੀ ਇਹਨੂੰ ਲਿਆ ਦਿੰਦੀ ਹੈਗੀ ਸੂਟ ਚਲ ਉਹਨੂੰ ਫੇਰ ਲਿਆ ਦੂੰ ਫਿਰ ਇਹ ਤਾਂ ਰੁੱਸ ਗਈ ਲੈ ਆਕੜ ਵਾਲੀ ਕਰਦੀ ਹੈ ਰੁੱਸਣਾ ਤਾਂ ਹੈਗਾ ਸੀ ਬੇਬੇ ਜਾਂ ਤਾਂ ਤੂੰ ਮੈਨੂੰ ਵੀ ਨਾ ਲਿਆਉਂਦੀ ਜਾਂ ਉਹਨੂੰ ਵੀ ਲਿਆ ਦਿੰਦੀ ਹੁਣ ਉਹ ਮੇਰੇ ਐਂ ਸੋਚੂਗੀ ਵੀ ਪਤਾ ਨਹੀਂ ਇਹ ਕਹਿੰਦੀ ਆ ਬੁੜੀ ਨੂੰ ਫਿਰ ਉਹਨਾਂ ਧਾਰ ਨਹੀਂ ਕਰੇ ਪੈਸੇ ਹੀ ਇੰਨੇ ਸੀ ਮੇਰੇ ਲਵੇ ਬੇਬੇ ਐਂ ਦਰਿਆ ਤੇ ਜੀ ਵਾਲਾ ਕੰਮ ਨਾ ਕਰਿਆ ਕਰ ਤੂੰ ਫਿਰ ਐਂ ਕਰ ਨਹੀਂ ਰੱਖਣਾ ਨਾ ਰੱਖ ਮੈਂ ਤਾਂ ਦੇ ਦੂੰ ਕਿਸੇ ਨੂੰ ਹੋਰ ਨਹੀਂ ਮੈਂ ਐਂ ਤਾਂ ਨਹੀਂ ਕਹਿੰਦੀ ਵੀ ਰੱਖਦੀ ਨਹੀਂ ਹੈਗੀ ਉਹ ਐਂ ਵੀ ਅਮਨ ਦੇ ਮਨ ਚ ਐਂ ਜਾਊਗਾ ਵੀ ਪਤਾ ਨਹੀਂ ਇਹਦਾ ਜਾਰੇ ਕਰਦੀ ਹੈ ਫਿਰ ਤੂੰ ਸੁਣਾਈ ਨਾ ਜਾਣੇ ਚਿਰ ਉਹਦਾ ਨਹੀਂ ਲਿਆਉਂਦੀ ਐਂ ਕਰ ਲਈ ਨਹੀਂ ਰੱਖਣਾ ਮੈਂ ਤੇਰੇ ਮਾਮੇ ਦੀ ਕੁੜੀ ਨੂੰ ਦੇ ਆਉਂਗੀ ਨਹੀਂ ਨਹੀਂ ਫੜਾ ਉਹਦੇ ਮਾਮੇ ਦੀ ਕੁੜੀ ਨਹੀਂ ਬਾਲੀ ਸੋਹਣੀ ਆ ਉਹਦੇ ਫੜਾ ਮੈਂ ਆਪੀ ਸੁਣਾ ਦੂੰਗੀ ਮੈਂ ਕਰਦੀਆਂ ਨੇ ਨਾਲੇ ਦੇਣ ਨਹੀਂ ਦਿੰਦੀਆਂ ਕਿਸੇ ਨੂੰ ਚਲ ਕੋਈ ਨਹੀਂ ਜੇ ਮੇਰੇ ਕੋਲੇ ਦੇਖ ਲੂੰਗੀ ਅਲਮਾਰੀ 'ਚ ਜੇ ਮੇਰੇ ਕੋਲੇ ਪਿਆ ਹੋਇਆ ਮੈਂ ਉਹ ਦੇ ਦੂੰਗੀ ਅਮਨ ਕੋਈ ਨਹੀਂ ਕਰ ਲਈ ਜਿਵੇਂ ਕਰਨਾ ਹੋਇਆ ਨਹੀਂ ਉਹ ਤਾਂ ਰੁੱਸੀ ਗਈ ਖੇਰਾ ਹੁਣ ਰੁੱਸੀ ਹੋਈ ਰਹੂ ਚਲ ਅੰਦਰ ਤਾਂ ਲੈ ਜੇ ਤੁਹਾਨੂੰ ਖੇਰੇ ਹੀ ਰੁੱਸੀ ਮੇਰੀ ਗੱਲ ਸੁਣਿਓ ਜੀ ਦੇਖਿਓ ਬੇਬੇ ਮੇਰੇ ਵਾਸਤੇ ਸੂਟ ਲਈ ਹੈਗੀ ਸੋਹਣਾ ਗਾ ਹਾਂ ਵਧੀਆ ਗਾ ਅਮਨ ਵਾਸਤੇ ਲੈ ਕੇ ਨਹੀਂ ਆਈ ਉਹ ਮੂੰਹ ਜਾ ਲੰਕਾ ਕੇ ਬਾਗੀ ਬਾਹਰ ਨੂੰ ਅੱਛਾ ਫਿਰ ਦੋਨਾਂ ਵਾਸਤੇ ਲੈ ਆਉਣਾ ਸੀਗਾ ਫੇ ਮੈਂ ਤਾਂ ਕਿਹਾ ਸੀਗਾ ਕਹਿੰਦੀ ਮੈਂ ਪੈਸੇ ਮੁੱਕ ਗਏ ਕਹਿੰਦੀ ਮੇਰੇ ਕੋਲ ਇੰਨੇ ਕੀ ਸੀਗੇ ਅੱਛਾ ਅੱਛਾ ਹੋਰ ਫਰਕ ਪਵਾਉਣ ਵਾਲਾ ਕੰਮ ਕਰੀ ਜਾਂਦੀ ਆ ਬੇਬੇ ਤਾਂ ਉਹ ਤਾਂ ਹੈਗੀ ਆ ਉਹਨੂੰ ਐਂ ਹੋ ਜੂ ਪਤਾ ਨਹੀਂ ਵੀ ਇਹਦਾ ਜ਼ਿਆਦਾ ਮੂੰਹ ਕਰਦੀ ਆ ਇਹ ਹਾਂ ਚਲੋ ਦੇਖੂੰਗੀ ਜੇ ਮੇਰੇ ਕੋਲੇ ਪਿਆ ਹੋਇਆ ਮੈਂ ਦੇ ਦੂੰਗੀ ਕੋਈ ਉਹਨੂੰ ਸੂਟ ਚਲ ਜੇ ਤੇਰੇ ਕੋਲੇ ਹੋਇਆ ਕੋਈ ਦੇ ਦੀ ਚਲੋ ਸ਼ਾਮ ਦਾ ਨਵਾਰੀ ਚਾ ਤੁਸੀਂ ਵੀ ਕੱਖ ਕੁੱਖ ਪਾ ਦਿੰਦੇ ਪਸ਼ੂਆਂ ਨੂੰ ਆ ਜਾਂਦੇ ਬਾਹਰ ਹਾਂ ਪਾ ਦਿੰਦਾ ਕੋਈ ਹੋਰ ਦੇਖ ਲਾ
ਮੇਰੇ ਵੇਲੇ ਤਾਂ ਇਹਦੇ ਕੋਲੇ ਪੈਸੇ ਨਹੀਂ ਹੁੰਦੇ, ਛੋਟੀ ਵੇਲੇ ਉਹਦੀ ਆ ਜਾਂਦੇ ਨੇ, ਨਾਲੇ ਸਾਰਾ ਦਿਨ ਇੰਨਾ ਕੰਮ ਕਰਦੀ ਆ। ਚੱਲ ਇਹਦੀ ਮਰਜ਼ੀ ਆ। ਪਤਾ ਨਹੀਂ ਕਿੱਧਰ ਵਗ ਗਿਆ ਉਹ ਬੈਠਿਆ। ਕੀ ਕਰਨ ਲੱਗ ਗਈ? ਕੀ ਗੱਲ ਹੋ ਗਈ? ਤੂੰ ਕਿਵੇਂ ਐਂ ਜੋਰੀ ਆ? ਮੈਂ ਤਾਂ ਐਂ ਹੋਣੀ ਆਈ, ਬੇਬੇ ਦੀ ਗੱਲ ਆ, ਪਿੰਡ ਭੋਗ ਤੇ ਗਈ ਸੀ। ਅੱਛਾ। ਉੱਥੇ ਜਸਪ੍ਰੀਤ ਨੂੰ ਸੂਟ ਲਿਆ ਤਾਂ ਮੇਰੇ ਵੇਲੇ ਕਹਿੰਦੀ ਪੈਸੇ ਨਹੀਂ ਹੈਗੇ। ਚੱਲ ਕੋਈ ਗੱਲ ਨਹੀਂ, ਇੱਕ ਤੌੜੀ ਚ ਦੋ ਢਿੱਡ ਕਰਦੀ ਆਈ। ਚੱਲ ਕੋਈ ਨਹੀਂ, ਆਵਣ ਮੈਨੂੰ ਪਤਾ ਹੀ ਆ ਬੇਬੇ ਦਾ, ਕੋਈ ਗੱਲ ਨਹੀਂ, ਸਬਰ ਦੀ ਘੁੱਟ ਭਰ ਲੈ। ਸਬਰ ਤਾਂ ਹੈਗਾ ਹੀ, ਸਬਰ ਬਹੁਤ ਵੱਡੀ ਚੀਜ਼ ਹੁੰਦੀ ਆ। ਤੈਨੂੰ ਸੂਟ ਮੈਂ ਲਿਆ ਦੂੰ, ਕੋਈ ਗੱਲ ਨਹੀਂ। ਚੱਲ ਕੋਈ ਗੱਲ ਨਹੀਂ, ਕੱਪੜਿਆਂ ਦੀ ਗੱਲ ਨਹੀਂ ਹੈਗੀ ਜੀ, ਫੇਰ ਵੀ ਦਰਿਆਤ ਨਹੀਂ ਕਰੀਦੀ ਹੁੰਦੀ ਹੈਗੀ। ਫਿਰ ਉਹਦਾ ਸੁਭਾਅ ਨਹੀਂ ਬਦਲਦਾ, ਹੁਣ ਕਰੀਏ ਕੀ? ਨਾਲੇ ਸਾਰਾ ਦਿਨ ਕੰਮ ਮੈਂ ਕਰਦੀ ਆ। ਮੈਨੂੰ ਤਾਂ ਪਤਾ ਉਹ ਤਾਂ ਸਾਰਿਆ ਸੁਭਾਅ ਨਹੀਂ ਬਦਲਦਾ, ਉਹ ਤਾਂ ਹੀ ਰਹੂਗੀ। ਚੱਲ ਕੋਈ ਗੱਲ ਨਹੀਂ, ਮੈਂ ਤੈਨੂੰ ਕਹਿਣਾ ਹੁੰਦਾ ਵੀ ਸਬਰ ਰੱਖ, ਸਬਰ ਬਹੁਤ ਵੱਡੀ ਚੀਜ਼ ਹੈ। ਅੱਜ ਕੱਲ ਟਾਈਮ ਨਹੀਂ ਹੈਗਾ ਕਮਲੀਏ, ਕਿਸੇ ਦਾ ਕਿੰਨਾ ਮਰਜ਼ੀ ਕਰ ਲਾ, ਉਹਨੂੰ ਐਂ ਲੱਗਦਾ ਵੀ ਮੇਰਾ ਮਾੜਾ ਕਰਦਾ। ਇਹ ਤਾਂ ਗੱਲ ਸਹੀ ਹੈ ਜੀ ਸਰ, ਨਾਲੇ ਆਪਣੇ ਬਗੈਰ ਕਿਸੇ ਨੇ ਇਹਨੂੰ ਸਾਂਭਣਾ ਨਹੀਂ। ਹਾਂ, ਜਿਹੜਾ ਕਰਦਾ ਮਾੜਾ ਉਹ ਐਂ ਲੱਗਦਾ ਵੀ ਮੇਰਾ ਚੰਗਾ ਕਰਦਾ, ਉਹੀ ਖੰਡ ਵਰਗਾ ਲੱਗਦਾ ਜੀ। ਹਾਂ, ਕਲਯੁਗ ਹੈ ਇਹ। ਚੱਲ ਕੋਈ ਗੱਲ ਨਹੀਂ, ਜਿਵੇਂ ਕਰੀ ਜਾਂਦੀ ਹੈ ਜੀ। ਚੱਲ ਕੋਈ ਗੱਲ ਨਹੀਂ, ਗੁੱਸਾ ਨਾ ਕਰਿਆ ਕਰੋ, ਤਾਂ ਹੀ ਰਹੂਗੀ, ਉਹ ਨਹੀਂ ਬਦਲਦੀ। ਮੇਰੀ ਗੱਲ ਸੁਣੀ? ਬਾਪੂ ਮੋੜ ਤੇ ਉਤਰ ਗਿਆ, ਲੈ ਆਓ ਜਾ ਕੇ ਉਹਨੂੰ। ਲੈ ਆਉਣਾਗਾ। ਹੋਰ ਕੋਡਾ ਜਿਹਾ ਦੁਖਦਾ, ਤਾਂ ਤੁਰਿਆ ਨਹੀਂ ਜਾਂਦਾ ਇੰਨਾ। ਫੋਨ ਆਇਆ ਸੀ ਪੁੱਤ? ਹਾਂ ਬੇਬੇ। ਅੱਛਾ, ਚੱਲ ਚੜਾ ਲਿਆ ਪੁੱਤ ਫਿਰ। ਚੱਲ ਅੱਜ ਤਾਂ ਮਾੜੀ ਜੀ ਧੁੱਪ ਨਿਕਲੇ। ਹਾਂ, ਧੁੱਪਾਂ ਤਾਂ ਹੁਣ ਲੱਗਿਆ ਕਰਨਗੀਆਂ ਪੁੱਤ ਵਾਧੂ। ਬਾਪੂ ਵੀ ਦਿਨ ਦੇਖ ਕੇ ਤੁਰਿਆ ਗਾ ਵੀ ਅੱਜ ਮਾੜੀ ਜੀ ਠੰਡ ਘੱਟ। ਚੱਲ ਬਿਠਿਆ ਲਿਆ ਉਹ ਵਿਚਾਰੇ ਨੂੰ। ਹੋਰ ਮੋੜ ਤੋਂ ਤੁਰਨਾ ਬਾਲਾ ਹੀ ਔਖਾ ਹੋ ਜਾਂਦਾ ਪੁੱਤ, ਕਈ ਵਾਰੀ ਮੈਂ ਤਾਰੀ ਆ। ਬਾਬਾ ਬਾਟ ਪੈ ਜਾਂਦੀ। ਬਾਟ ਬਹੁਤ ਹੈ, ਮਸਾਂ ਤੁਰਿਆ ਜਾਂਦਾ। ਚੱਲ ਆ ਜੂਗਾ ਵਿਚਾਰਾ ਹੁਣ ਦੋ ਮਿੰਟਾਂ ਚ। ਉਹ ਆ ਗਿਆ ਤੇਰੇ ਬਾਪੂ ਤੋਂ ਪੁੱਤ। ਸਤਿ ਸ੍ਰੀ ਅਕਾਲ ਬਾਪੂ ਜੀ। ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਖਾਸਾ ਕੁਛ ਲਈ ਆਉਂਦਾ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ, ਇੱਧਰ ਬਹਿ ਜਾਓ। ਹੋਰ ਬਾਪੂ ਜੀ, ਬੇਬੇ ਠੀਕ ਸੀ? ਸਭ ਠੀਕ ਠਾਕ। ਸਤਿ ਸ੍ਰੀ ਅਕਾਲ ਮਾਪੇ ਜੀ। ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ। ਹੋਰ ਠੀਕ ਹੋਈ? ਠੀਕ ਠਾਕ। ਜਸਪ੍ਰੀਤ ਮੈਂ ਚਾਹ ਪਾਣੀ ਲੈ ਗਿਆ ਮੈਂ। ਹਾਂ ਹਾਂ, ਚਲੋ ਧਰਦੀ ਆ ਮੈਂ ਜੀ। ਚੱਲ ਆ ਗਈ। ਐਂ ਕਰੀ ਪੁੱਤ, ਜਸਪ੍ਰੀਤ ਤੇ ਦੁੱਧ ਚ ਪੱਤੀ ਪਾ ਦੀ। ਠੀਕ ਆ ਬੇਬੇ। ਹਾਂ, ਇਹ ਤਾਂ ਤੁਸੀਂ ਬਾਹਲੀ ਕਿਛੜਾ ਕਰੀ ਜੀ, ਇੰਨਾ ਝੋਲਾ ਭਰ ਲਏ ਸਮਾਨ ਦਾ। ਚੱਲ ਲੋਹੜੀ ਵੇਲੇ ਮੇਰੇ ਤੋਂ ਆਇਆ ਨਹੀਂ ਗਿਆ, ਫਿਰ ਘਰੋਂ ਫੜਾਤਾ ਸਮਾਨ ਜਾ, ਮੈਂ ਚੱਲ ਲਈ ਚੱਲਦਾ। ਚੱਲ ਲੈ, ਸੇਫ ਕੰਮ ਦਾ ਰੱਖਿਆ। ਲਿਆ ਦੁੱਧ। ਕਿੰਨਾ ਸਮਾਨ ਲਿਆ ਵਿਚਾਰਾ? ਮਾਸੜ ਜੀ ਆ ਗਏ। ਸਤਿ ਸ੍ਰੀ ਅਕਾਲ ਮਾਸੜ ਜੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ? ਠੀਕ ਹੈ, ਵਧੀਆ ਵਧੀਆ। ਆ ਹੀ ਜਾਂਦਾ ਤੇਰੇ ਮਾਸੜ ਤੋਂ ਕਰੀ ਲੈਂਦਾ ਕਿਛੜਾ ਵਿਚਾਰਾ। ਹੋਰ ਹੋਰ, ਲੋਹੜੀ ਵੇਲੇ ਆਏ ਨਹੀਂ ਗਿਆ। ਚੱਲ ਹਾਂ, ਹਾਂ ਚੱਲ, ਮਗਰ ਦੋ ਦਿਨ ਧੁੱਪ ਲੱਗੀ ਹੈ, ਮਸਾਂ ਚੱਲ ਜਾਇਆ ਉਹਨੇ। ਨਾ ਨਾ, ਵਧੀਆ ਕੀਤਾ। ਹਾਂ ਵਧੀਆ ਕਰਿਆ। ਚੱਲ ਆ ਗਏ, ਮਿਲ ਜਾਉਂਗੇ। ਚਾਹ ਚੂ ਬਣਾ ਆਉਂਦੇ? ਹਾਂ ਗਈ ਹੈ ਧਰਨ, ਜਸਪ੍ਰੀਤ ਚਾਹ ਧਰਨ ਦਾ। ਠੀਕ ਹੈ। ਐਂ ਕਰ ਕਲਦੀਪ, ਇੱਥੇ ਮੇਜ਼ ਚੱਕ ਲਿਆ ਜਾ, ਤਾਂ ਜਾ ਅੰਦਰ ਪਿਆਉਣੀ ਤੇਰੇ ਮਾਸੜ ਨੂੰ, ਅੰਦਰ ਪਿਆ ਦਿਓ ਚਾਹ। ਨਾ ਲੋਟ ਆ, ਉਰੇ ਧੁੱਪ ਜੀ ਆ ਮਾੜੀ ਜੀ। ਉਰੇ ਧੁੱਪ ਜੇ ਮੇਜ਼ ਚੱਕ ਲਿਆ ਉਰੇ ਮਾੜਾ ਜਾ। ਠੀਕ। ਹੋਰ, ਸੂਤ ਹੋ ਕੇ ਪੀ ਲੂਗਾ ਚਾਹ ਵੇ ਕੇ। ਚੱਲ ਇੱਥੇ ਰੱਖ ਲਾ ਪੁੱਤ। ਹੋਰ ਫਸਲ ਬਾੜੀ ਵਧੀਆ ਜੀ? ਹਾਂ ਠੀਕ ਆ ਪੁੱਤ, ਵਧੀਆ। ਪੰਜੀਰੀ ਦੀ ਕੋਲੀ ਵੀ ਲੈ ਆਉਂਦੇ ਤੇਰੇ ਬਾਪੂ ਨਿੱਕਾ? ਬਸ ਸਭ ਬਥੇਰਾ ਪਿਆ ਸਮਾਨ। ਆ ਸਰਜੂਗਾ ਬੇਬੇ।
ਆਉਂ ਤੂੰ ਵੀ ਲੈ। ਲਓ ਮਾਸਟਰ ਜੀ ਹੁਣ ਤੁਸੀਂ ਆਰਾਮ ਕਰ ਲਓ। ਕੋਈ ਨਾ ਲੇਟ ਹੋ ਗਏ ਥੋੜਾ ਜਾ ਮਹਾ ਚੱਲ ਮਗਰੋਂ ਮਹਾ ਚੱਲ ਅੱਜ ਜਾ ਰਹੇ। ਅੱਛਾ ਕੀ ਹੋ ਗਿਆ? ਕਿਹਦੇ? ਉਹ ਗੱਜਣ ਕਾ ਬੁੜਾ ਮਰ ਗਿਆ ਸੀਗਾ। ਅੱਛਾ ਫੇਰ ਬਿਮਾਰ ਬਮੂਰ ਸੀਗਾ? ਟੱਲਾ ਜਾ ਸੀ ਕਈ ਦਿਨਾਂ ਦਾ। ਫੇਰ ਜਾਣਾ ਆਉਣਾ ਪੈਂਦਾ ਸਿਆਣੇ ਬੰਦੇ ਨੂੰ, ਫਿਰ ਪਿੰਡ ਚ ਸਰਦਾ ਨੀ। ਬਾਪੂ ਹੀ ਜਾਂਦਾ ਸਾਰੀ ਥਾਵੇਂ। ਹਾਂ ਜਾਣਾ ਹੀ ਤੇ ਫਿਰ ਸੁੱਖ ਨਾਲੇ ਇਹੀ ਜਾਵੇ, ਹੋਰ ਹੁਣ ਕੌਣ ਜਾਵੇ? ਫਿਰ ਜਾਣਾ ਤਾਂ ਪੈਂਦਾ ਹੀ ਆ। ਹੋਰ ਸਿਹਤ ਠੀਕ ਰਹਿੰਦੀ ਹੈ? ਹਾਂ ਠੀਕ ਹੈ, ਵਧੀਆ। ਚਲ ਵਧੀਆ ਹੀ ਹੈ, ਇੰਨਾ ਕੀ ਵਧੀਆ ਜਿਹੜਾ ਦਵਾਈ ਬੂਟੀ ਨਾਲ ਤੁਰੇ ਫਿਰਦੇ ਹੋ। ਹੋਰ ਬਾਲਾ ਵਧੀਆ। ਚਲ ਮਾਤਾ ਦੇ ਤਾਂ ਹਰੇ ਗੋਡੇ ਜੇ ਦੁਖਦੇ ਆ ਵਾਵਾ, ਬਾਪੂ ਤਾਂ ਹਰੇ ਠੀਕ ਆ। ਹਾਂ ਹੋਰ ਗੋਡਿਆਂ ਦੀ ਤਾਂ ਹਰੇਕ ਨੂੰ ਹੀ ਹੋ ਰਹੀ ਹੈ ਪ੍ਰੋਬਲਮ, ਸਭ ਨੂੰ ਹੀ ਆਉਂਦੀ ਹੈ। ਸੱਟ ਵੱਜੀ ਬਾਪੂ ਜੀ? ਇਹ ਪੱਟੇ ਚ ਆ ਗਿਆ ਸੀ ਉਹਦੇ ਟੋਕਾ ਕਰਨ ਵੇਲੇ। ਸਿਆਲ ਚ ਹੁਣ ਨਮਾਈਆਂ ਜਾਂਦੀਆਂ ਨੀ ਹੈਗੀਆਂ, ਨਿਕਲ ਜੇ ਪਰਾਂ ਨਮਾ ਦੀ। ਹੋਰ ਮੈਂ ਤਾਂ ਫਿਰ ਹੱਥਿਆਂ ਮਾਰ ਕੇ ਝਾੜ ਦੇਣਾ ਹੁੰਦੇ ਤੂੰ। ਮੈਂ ਦੇਖ ਲੋ ਬੇਬੇ ਕਿਵੇਂ ਕਿੰਨੀ ਖੁਸ਼ ਹੋ ਰਹੀ ਆ। ਹੋਰ ਜਦੋਂ ਕੋਈ ਆਪਣਾ ਆ ਜੇ ਤਾਂ ਮੱਚ ਜਾਂਦੀ ਹੈ। ਮੱਛੇ ਨੂੰ ਤੇੜੂ ਨਹੀਂ ਲੈਂਦੀ ਖਸਮਾ। ਹੋਰ ਹੁਣ ਆਪਣੇ ਰਿਸ਼ਤੇਦਾਰਾਂ ਤੋਂ ਹੀ ਸਮਝਦੀ ਹੈ, ਉਹੀ ਸਮਝਦੀ ਹੈ ਆਪਣੇ ਰਿਸ਼ਤੇਦਾਰਾਂ ਤੋਂ ਪਤੀ ਹੈ। ਹੁਣ ਦੇਖ ਲੈ ਕਿਵੇਂ ਵਿਆਹ ਜਿੰਨਾ ਸਮਾਨ, ਬਰਫੀਆਂ, ਬਿਸਕੁਟ, ਹਜੇ ਕਹਿੰਦੀ ਪੰਜੀਰੀ। ਹਾਂ ਪੰਜੀਰੀ ਤੋਂ ਖਵਾ ਦੋ। ਹਾਂ ਵੀ ਹੁਣ ਇਕੱਠੀ ਤਾਂ ਨਹੀਂ ਸਾਰਾ ਕੁਝ ਖਾ ਜੂਗਾ ਬਾਪ ਮਾਸੜ। ਐਂ ਕਰਦੀ ਹੈ ਯਾਰ ਹੁਣ, ਬਸ ਦਿਮਾਗ ਕੀ ਇਹੋ ਜਿਹਾ। ਚੱਲ ਕੋਈ ਨੀ, ਆਪੀ ਲੱਗ ਜੂ ਪਤਾ ਇਹਨੂੰ ਹੌਲੀ ਹੌਲੀ। ਮਾੜਾ ਦੇਖਣਾ ਵੀ ਚਾਹੀਦਾ, ਰਿਸ਼ਤੇਦਾਰ ਨਾਲ ਤਾਂ ਕਦੇ ਦਰਿਆਤ ਕਰੀ ਨਹੀਂ ਹੁੰਦੀ, ਚੱਲ ਆਪਣੇ ਨਾਲ ਕਰੀ ਜਾਂਦੇ ਕਰੀ ਜਾਂਦੀ ਆ। ਬਸ ਫਿਰ ਹੁਣ ਉਹੀ ਗੱਲ ਹੈ, ਮਨ ਨਹੀਂ ਬਦਲਦੇ ਨਾ, ਸੁਭਾਅ ਨਹੀਂ ਬਦਲਦਾ ਹੁੰਦਾ ਬੰਦੇ ਦਾ। ਹੈ ਇਹ ਕਿੱਡੀ ਉਮਰ ਹੋ ਜੇ, ਜੇ ਸੋਚੇ ਆਪਣੇ ਮਨ ਚ ਤਾਂ ਕੀ ਬੀਤਦੀ ਆ, ਇਹਨੂੰ ਐ ਨੀ ਹੈਗਾ ਵੀ ਮੇਰਾ ਇੰਨਾ ਕਰਦੇ ਨੇ। ਸੱਚੇ ਪਾਤਸ਼ਾਹ ਮਹਾਰਾਜ ਸੁਰਮਤ ਬਖਸ਼ੇ ਫਿਰ ਤਾਂ ਠੀਕ ਹੈ ਵੀ ਦੋਵੇਂ ਪੁੱਤ ਇੱਕ ਬਰਾਬਰ ਹੀ ਨੇ, ਉਹ ਕਿਹੜਾ ਕੋਈ ਅੱਡੋ ਅੱਡ ਲਿਆਂਦੇ ਨੇ। ਉਹੀ ਤਾਂ ਗੱਲ ਹੈ, ਪੁੱਤਾਂ ਨਾਲ ਤਾਂ ਦਰਿਆ ਤੂੰ ਵੀ ਨੀ ਚਾਹੀਦੀ ਨਾਲੇ। ਹੈ ਜਦੋਂ ਆਪਾਂ ਨੀ ਕਰਦੇ ਦੇਖ ਲੈ ਆਪਾਂ ਨੂੰ ਕਿੰਨਾ ਚਾਅ ਚੜ ਗਿਆ, ਕਿੰਨਾ ਚਾਅ ਚੜ ਵੀ ਚੱਲ ਜਸਪ੍ਰੀਤ ਦਾ ਬਾਪੂ ਆਇਆਗਾ। ਹਾਂ ਹੋਰ ਵੀ ਚੱਲ ਉਹਦਾ ਬਾਪੂ ਹੋਇਆ ਕਿ ਤੇਰਾ ਹੋਇਆ, ਗੱਲ ਤਾਂ ਹੀ ਹੈ। ਚਲੋ ਜੀ ਕਰੀ ਜਾਣ ਦੇ, ਇਹਨਾਂ ਦੀ ਮਰਜ਼ੀ ਆ। ਚੱਲ ਸਾਬਰ ਦਾ ਘੁੱਟ ਰੱਖ, ਬਸ ਮੈਂ ਤੈਨੂੰ ਇੱਕੋ ਹੀ ਗੱਲ ਕਹਿਣਾ ਹੁੰਦਾ ਮਨ ਵੀ ਸਾਬਰ ਬਹੁਤ ਵੱਡੀ ਚੀਜ਼ ਹੈ। ਚਲੋ ਜੀ ਫੇਰ ਵੀ ਐ ਹੋ ਜਾਂਦਾ, ਔਖਾ ਤਾਂ ਹੁੰਦਾ ਹੀ ਆ ਜੀ ਮਨ। ਚਲੋ ਤਾਂ ਮਨ ਤੇ ਤਾਂ ਗੱਲ ਆਉਂਦੀ ਹੋਈ ਆ, ਪਤੀ ਹੈ ਹੁਣ ਆਪਾਂ ਨੂੰ। ਚੱਲ ਤੁਸੀਂ ਰਲਾਵੋ ਸੰਨੀ ਸੰਨੀ, ਪਵਣਾ ਕੱਖ ਜਿਵੇਂ ਇਹਨਾਂ ਨੂੰ ਕੋਈ। ਪੈ ਗਿਆ ਬਾਪੂ ਥਕਾਵਟ ਹੋ ਜਾਂਦੀ ਹੈ ਬਾਕੀ ਹੁਣ ਉਮਰ ਬਹੁਤ ਹੋਈ ਪਈ ਆ। ਫਿਰ ਮੈਂ ਕਰਾਂ ਰੋਟੀ ਪਾਣੀ ਦਾ ਕੁਛ, ਕੋਈ ਦਾਲ ਸਬਜ਼ੀ ਬਣਾਵਾਂ ਫਿਰ ਰੋਟੀ ਦੇਵਾਂਗੇ। ਸਵੇਰੇ ਤਾਂ ਮੁੱਕ ਗਈ ਸੀ ਸਾਰੀ। ਹੋਰ ਐਂ ਕਰਦੇ ਆ ਗਾਜਰਾਂ ਮੰਗਵਾ ਲੈਣੀ ਆ ਜੀ, ਗਾਜਰਾਂ ਦੀ ਸਬਜ਼ੀ ਪਸੰਦ ਆ ਬਾਪੂ ਨੂੰ, ਉਹ ਬਣਾ ਲਾਂਗੇ। ਹਾਂ ਗਾਜਰਾਂ ਤੇ ਚਪੱਟੀਆਂ ਵੀ ਪਈਆਂ ਨੇ, ਪੱਟੀਆਂ ਪਈਆਂ, ਬਸ ਫਿਰ ਮੈਂ ਉਹੀ ਧਰ ਲੈਣੀ ਆ ਜੀ। ਮਾਸੜ ਜੀ ਮਾਸੀ ਤਾਂ ਠੀਕ ਰਹਿੰਦੀ ਹੋਣੀ? ਹਾਂ ਠੀਕ ਹੈ ਪੁੱਤ। ਚਲੋ ਵਧੀਆ ਗੱਲ ਆ। ਹਾਂ ਬਾਪ
ਰੋਟੀ ਤਾਂ ਗੋਆ ਜਾ ਖਾ ਲਾ ਜੀ ਕੋਈ ਭੁੱਖ ਜੀ ਨੀ ਪੁੱਤ ਬਸ ਹੁਣ ਜਾਣਾ ਮੈਂ ਜਾਊਂਗੇ ਅੱਜ ਰਹਿੰਦੇ ਨੀ ਹੈਗੇ ਨਾ ਨਾ ਘਰੇ ਨੀ ਸਰਦਾ ਪੁੱਤ ਫਿਰ ਘਰੇ ਤੈਨੂੰ ਪਤਾ ਔਖਾ ਔਖਾ ਤਾਂ ਹੈਗਾ ਰਹਿ ਜਾਂਦੇ ਘਰ ਰਹਿ ਨਹੀਂ ਜਾਂਦਾ ਫਿਰ ਘਰੇ ਸਰਦਾ ਨਹੀਂ ਮਾਲ ਪਸ਼ੂ ਤਾਂ ਔਖਾ ਹੋ ਜਾਂਦਾ ਤੜਕੇ ਸਨੇਹਾ ਵੜ ਜਾਂਦੇ ਮਸੜ ਜੀ ਤੁਸੀਂ ਨਾ ਨਾ ਫਿਰ ਮਾਲ ਪਸ਼ੂ ਕੌਣ ਸਮੂਗਾ ਹੋਰ ਇਹ ਵੀ ਔਖਾ ਹੋ ਜਾਂਦਾ ਔਖਾ ਤਾਂ ਹੈ ਚਲ ਵਧੀਆ ਰਹਿ ਗਏ ਮਿਲ ਗਏ ਤੁਸੀਂ ਆ ਕੇ ਆ ਬਸ ਚੜਾ ਆਊਗਾ ਹੁਣ ਮੈਨੂੰ ਚਲੋ ਫਿਰ ਮੈਂ ਬੋਲ ਮਾਰ ਦਿਆਂ ਜੀ ਅੰਦਰ ਬੈਠੇ ਨੇ ਫਿਰ ਉਹ ਤਾਂ ਆਉਣ ਵਾਲੀ ਹੈ ਸਾਡੇ ਤਿੰਨ ਵਾਲੀ ਤਾਂ ਬਸ ਹਾਂ ਫਿਰ ਮੈਂ ਬੁਲਾ ਕੇ ਲਿਆਉਣੀ ਹੈ ਹਾਂ ਬੁਲਾ ਲੈ ਚਾਹ ਬਣਾਵਾ ਘੁੱਟ ਘੁੱਟ ਨਾ ਨਾ ਬਸ ਚਾਹ ਦੀ ਲੋੜ ਨਹੀਂ ਅੱਛਾ ਚਲੋ ਫਿਰ ਮੈਂ ਸਾਦੀ ਆ ਗਈ बापू जी अच्छा ना घरे नहीं सरदा पुत फिर घरे अच्छा अच्छा जाना जरूरी गल मासड़ जी मुड़ोगे अच हां मुड़ा पुत फिर घरे नहीं सरदा ठीक है चलो वधिया कीता मैंने चढ़ाया हुआ सेब का हाँ चढ़ाया हुआ कोई नहीं भाई चढ़ाया चल पुत फिर मैंने चढ़ाया आ जा पुत चल ठीक है मसड़ी चंगा भाई चंगा बापू ठीक है मसड़ी ठीक चंगा जी सत श्री अकाल सत श्री अकाल चलो बढ़िया बेचारा मिल गया ये रहता तो फिर आए नहीं हूं अपने शराब नहीं पीता कोई दम ले ला थोड़ा जिहा धुप वधिया निकल गई हरा लिया बढ़ गया लाला मशीन जा कुट लियो वो कुटा गे बेबे हाँ। बस फिर सब्जी तो बनी पी आथन दी बापू दे बहाने ना बन गई और चल वधिया रहेगी चल वधिया भी नहीं खा के गए दो रोटियां खा ओ बेबे खोए जी नाल ना अंदर जा भर जांदा होर ये भारा हुंदा गा हल तां माता कहंदी सी पंजीरी दे दे हेलो सत श्री अकाल बी हाँ बी ठीक ठाक वधिया वह भी मैं हरे जो वी आता मैं जानी मैं देख रही करा गल हाँ करी आ जा बी हैप्पी की हाल है हां ठीक ठाक वधिया तू दस तू दवाई आके फड़ाई जाई ना मिल जी यार वो कुछ नहीं हुंदा हुण मैं इत्थे उलझिया पिया थोड़ा जिहा काम जिहे च आ जी नाले मिल जी बाई बन कह ना कर ठीक है ना हाँ नाले दवाई फड़ा जी होर आहो ठीक है चंगा ठीक है ओके की कहंदा जी आ जाऊं कहंदा फड़ा जाऊं होर मेरे अख ही नहीं लग्या हैगा ऐं करदा तां उत्थे पैर ते लग गए खाल जिहे च आ बूटी भिज गया मेरा तां सारा जवाब टाइम नहीं है फट के लै जा महा तू आ जा माड़ा जा मिल जी है भैणा लवे आउंदी हुंदे ने भाई
ਫਿਰ ਖੇਡਣ ਜਾਊਗਾ ਜੀ ਤਾਂ ਉਹਨੂੰ ਆਇਆ ਵੀ ਮੈਂ ਜਾਵਾਂ ਸੀ ਇੱਕ ਦਿਨ ਦੇਖ ਲਾ ਮੈਂ ਭੱਜੀ ਜਾਂਦੀ ਆ ਐਂ ਹੁਣ ਹੋ ਰਿਹਾ ਵੀ ਕਿਤੇ ਆ ਕਿਉਂ ਆਉਂਦੀ ਆ ਮੈਂ ਡੰਗ ਭੱਜਿਆ ਜਾਣੂ ਦੀ ਹਨਾ ਲੈ ਦੇਖ ਲੈ ਦੱਸ ਤੇਰਾ ਕੁਛ ਚੱਕ ਕੇ ਲੈ ਜਾਊਗਾ ਕੀ ਕਰੂਗਾ ਇਹਦਾ ਯਾਰ ਕੋਈ ਹੈਂ ਮੈਂ ਕਿਹਾ ਦੇਖ ਲਓ ਜੀ ਉਹਦੇ ਮਾਸੜ ਨੇ ਆਉਣਾ ਸੀ ਕਿਵੇਂ ਭੱਜੀ ਫਿਰਦੀ ਸੀ ਧਰਤੀ ਤੇ ਪੈਰ ਨਹੀਂ ਲੱਗਦਾ ਸੀ ਹੋਰ ਹਣਾ ਜੇ ਅੱਜ ਹੈਪੀ ਨੇ ਕਹਿਤਾ ਆਉਣ ਨੂੰ ਬੇਲਾ ਕਿਵੇਂ ਕਰਦੀ ਹੈ ਕਹਿੰਦੀ ਉੱਥੇ ਹੀ ਫੜ ਲਿਓ ਦਵਾਈ ਹੋਰ ਮਿਰਚਾਂ ਤਾਂ ਦੇਖ ਕਿਹੜੇ ਲੋਟ ਲੱਗੇ ਅੰਦਰ ਗੋਲੀ ਮੰਗੂ ਗਈ ਘਰੇ ਆਊਗਾ ਕਹਿੰਦੀ ਫਿਰ ਲੈ ਦੱਸ ਤੇਰਾ ਕੀ ਕੁਝ ਚੱਕ ਕੇ ਲੈ ਜਾਊਗਾ ਵੀ ਬੰਬ ਸਿੱਟਦਾ ਕੀ ਜਵਾਕ ਆ ਕੇ ਘਰੇ ਆਜੂਗਾ ਜੇ ਆਉਂਦੀ ਹੁੰਦੀ ਨੇ ਬਣਿਆ ਲਵੇ ਭਰਾ ਉਹ ਤਾਂ ਜਵਾਕ ਹੋਈ ਨਹੀਂ ਆ ਕੇ ਰਾਜੀ ਟਾਈਮ ਹੀ ਨਹੀਂ ਹੈਗਾ ਅੱਜ ਕੱਲ੍ਹ ਕਿਸੇ ਲਵੇ ਯਾਰ ਕਿਹਦੇ ਲਵੇ ਟਾਈਮ ਇਹ ਤਾਂ ਇੱਕ ਸਰਦਾ ਨਹੀਂ ਅਗਲਾ ਚੱਲ ਰਿਸ਼ਤੇਦਾਰੀ ਚ ਆਉਂਦੀ ਹੁੰਦੀ ਕਿਉਂ ਨੇ ਤਾਂ 3-4 ਵਜੇ ਹਾਕੀ ਖੇਡਣ ਜਾਣਾ ਹੁੰਦਾਗਾ ਉਹਦੇ ਨਾਲ ਮਰਾ ਹੁੰਦਾ ਤੇਰੇ ਲੋਟ ਚੋ ਚੜਿਆ ਸੀਗਾ ਵਿਆਹ ਮੰਗੂ ਆ ਵੀ ਲਿਆ ਦੇ ਆ ਵੀ ਲਿਆ ਦੇ ਤੇਰੇ ਮਾਸੜ ਨੂੰ ਕੋਲੇ ਆ ਵੀ ਲਿਆ ਦੇ ਆਪਾਂ ਤਾਂ ਕੋਈ ਫਰਕ ਨਹੀਂ ਰੱਖਦੇ ਫਿਰ ਆਪਾਂ ਨੂੰ ਤਾਂ ਦੇਖ ਲੈ ਕਿੰਨਾ ਚਾਹ ਹੋ ਗਿਆ ਸੀ ਵੀ ਮਾਸੜ ਜੀ ਆਇਆ ਮਾਸੜ ਜੀ ਆਇਆ ਕਾਨੂੰ ਏਸੀ ਚ ਹੈ ਨਹੀਂ ਕਣਕਾਂ ਦਾ ਨਹੀਂ ਚਲੋ ਬੇਕਾਰ ਹੈ ਲੈ ਸਮਾਨ ਜਾਂ ਸਾਂਭਦਿਆਂ ਉਹ ਤਾਂ ਐਂ ਧਰ ਦੂਗੀ ਹੁਣ ਪਲੇਟਾਂ ਭਰ ਭਰ ਕੇ ਇਹ ਪਈਆਂ ਨੇ ਨਾ ਐਂ ਧਰ ਦੂਗੀ ਚੱਕ ਚੱਕ ਤਾਂ ਸਾਰਾ ਮੈਂ ਸਾਂਭ ਹੀ ਦੇਵਾਂ ਉਹਨੂੰ ਪਤਾ ਹੀ ਨਹੀਂ ਲੱਗਣਾ ਵੀ ਕਿੱਥੇ ਕੁਛ ਪਿਆ ਨਾਲੇ ਡੱਬਾ ਸਾਂਭਦਿਆਂ ਉਹਦਾ ਪਿਓ ਲਿਆ ਵੀ ਉਹ ਤਾਂ ਖਾਂਦਾ ਵੀ ਦੇਸਾਂ ਦਾ ਹਡਿਆਰੀਆਂ ਦੀ ਖੁਰਾਕ ਵੀ ਬਾਹਲੀ ਹੈ ਖੇਡਦਾ ਨਾ ਖੇਡਣ ਕਰਕੇ ਨਾਲੇ ਤੜਕੇ ਦਾ ਗਿਆ ਹੋਣਾ ਘਰੋਂ ਤਾਂ ਮਾਨਸਾ ਤੋਂ ਆਇਆ ਆਉਂਦਾ ਮਾਨਸਾ ਤੋਂ ਆਉਂਦਾ ਤਾਂ ਨਾ ਹੁਣ ਐਂ ਨਹੀਂ ਪਤਾ ਕਹੂਗਾ ਭੁੱਖ ਲੱਗੀ ਹੈ ਭੈਣੇ ਮੈਂ ਤਾਂ ਖਾ ਹੀ ਲੈਂਦਾ ਫਰਿੱਜ 'ਚ ਵੀ ਨਹੀਂ ਪਤਾ ਮੈਨੂੰ ਤਾਂ ਲੱਗਦਾ ਵੀ ਕੀ ਕੁਛ ਢੱਕਿਆ ਪਿਆ ਨਹੀਂ ਤਾਂ ਦਲੀਆ ਦੁਲੀਆ ਬਥੇਰਾ ਕੁਛ ਖਾ ਲੈਂਦੇ ਖੇਡਣ ਵਾਲੇ ਤਾਂ ਕਰ ਕਰਦੇ ਇਹ ਕੁਛ ਨਹੀਂ ਉਹ ਹੁੰਦੇ ਇਹਨਾਂ ਦੀ ਤਾਂ ਖੁਰਾਕ ਵਾਲੀ ਹੈ ਸਿਆਲ ਮਸੀ ਸਸਰੀ ਕਾਰ ਪੁੱਤ ਹੋਰ ਠੀਕ ਹੋ ਹਾਂ ਠੀਕ ਹੈ ਲੈ ਹੈਪੀ ਆ ਗਿਆ ਸੀ ਆਪਣੇ ਸਸਰੀ ਕਾਲ ਬਾਈ ਹੋਰ ਮੰਮੀ ਹੋਰ ਸਾਰੇ ਠੀਕ ਸੀ ਵਧੀਆ ਵਧੀਆ ਆਪਣੇ ਵਧੀਆ ਇੱਧਰ ਬਹਿ ਜਾ ਪੁੱਤ ਸੂਟ ਆਕੇ ਹਾਂ ਕੋਈ ਨਹੀਂ ਬੇ ਲੈ ਮੈਂ ਚਾਹ ਚੂ ਬਣਾ ਦਾਂ ਹੋਰ ਮਾਸੀ ਫਿਰ ਠੀਕ ਰਹਿਣੀ ਆ ਹਾਂ ਠੀਕ ਆ ਦਵਾਈ ਲੈ ਕੇ ਆਇਆ ਸੀ ਅੱਛਾ ਹਫਤੇ ਦਿੱਤੀ ਆ ਡਾਕਟਰ ਨੇ ਅੱਛਾ ਹੋਰ ਹੈਪੀ ਕੀ ਹਾਲ ਕੁਲਦੀਪ ਵਧੀਆ ਬਾਈ ਵਧੀਆ ਹੋ ਠੀਕ ਆ ਹਾਂ ਠੀਕ ਠਾਕ ਬਹਿ ਜਾ ਇਹ ਤਾਂ ਦਵਾਈ ਆ ਪੁੱਤ ਹਾਂ ਮੈਂ ਵੀ ਅੱਜ ਲੰਘਦਾ ਸੀ ਮਾਂ ਚਲੋ ਘਰੇ ਕਹਿੰਦੇ ਬਸ ਉਹ 300 ਐਮ ਜੀ ਤੇ 200 ਐ ਘਟਾਈ ਡੋਜ ਹੌਲੀ ਹੌਲੀ ਛਡਾਊਗਾ ਨਾ ਫਿਰ ਜਿਵੇਂ ਜਿਵੇਂ ਠੀਕ ਹੋਈ ਜਾਂਦਾ ਮੈਂ ਚਾਹ ਲਿਆਵਾਂ ਹੁਣ ਚਾਹ ਤਾਂ ਬਈ ਬਸ ਕੁਛ ਨਹੀਂ ਨਾ ਬਈ ਰੱਖ ਨਹੀਂ ਚਾਹ ਬਸ ਮੈਨੂੰ ਥੋੜੀ ਕਾਲੀ ਆ ਮੈਂ ਜਾਣਾ ਚਲ ਚਾਹ ਤਾਂ ਪੀ ਜੀ ਘੁੱਟ ਨਹੀਂ ਕੁੜੀ ਵੀ ਮੈਂ ਜਾਣਾ ਤੇ ਲੰਘਦਾ ਰੱਬ ਦੀ ਆ ਜੀ ਮੈਂ ਗਾਹਾਂ ਜਾਂਦਾ ਕਿਸੇ ਕੋਲ ਚਲ ਧੰਨਵਾਦ ਬਾਈ ਤੇਰਾ ਜਾਉਂਦਾ ਰਹਿ ਅਮਨ ਕੌਣ ਬੋਲੀ ਜਾਂਦਾ ਬਾਹਰ ਆ ਹੈਪੀ ਆਇਆ ਸੀ ਆਪਣੇ ਅੱਛਾ ਲੈ ਮੈਂ ਵੀ ਮਿਲਿਆ ਫਿਰ ਸਸਿਕਲ ਬਰੇ ਹੋਰ ਬਣੇ ਠੀਕ ਆ ਹਾਂ ਠੀਕ ਠਾਕ ਬਰੇ ਹੋਰ ਪੜਾਈ ਪੜੂਈ ਕਿਵੇਂ ਚੱਲਦੀ ਆ ਬਸ ਚੱਲੀ ਜਾਂਦੀ ਆ ਅੱਛਾ ਕੋਈ ਭਰਤੀ ਭੁਰਤੀ ਦੇਖ ਲਈ ਫੌਜ ਫੌਜ ਦੀ ਨਾ ਪਰੀ ਆ ਪੁਲਿਸ ਦੀ ਭਰਤੀ ਪਰੀ ਹਾਂ ਹੋਰ ਅਧਿਕਾਰ ਹੈਗਾ ਤੇਰਾ ਵਧੀਆ ਕੁਝ ਵੜ ਕੇ ਜਾਂਗਾ ਹਾਂ ਦੇਖਾਂਗੇ ਹੋਰ ਕੁੱਤੀਆਂ ਕੋਈ ਗੱਲ ਕੀ ਬਾਤ ਹੈ ਕਿੱਤੀ ਦਾ ਕੀ ਆ ਅਮਨ ਲੈ ਆਣਾ ਚਾਹ ਓਏ ਬਾਲੀ ਟਾਈਮ ਲਾਤਾ ਤੇ ਜਾਣਾ ਹੋਊਗਾ ਬਾਈ ਨੇ ਮੇਜ ਮੂਜ ਚੱਕ ਲਿਆ ਇੱਥੇ ਲਿਆਂਦਾ ਤਾਂ ਹੈਗਾ ਯਾਰ ਫੋਨ ਕਰਿਆ ਮੈਂ ਇੱਕ ਇੱਕ ਡੋਲੂ ਸੀ ਜਿਹੜਾ ਜਸਪ੍ਰੀਤ ਦਾ ਡੈਡੀ ਲੈ ਕੇ ਆਇਆ ਸੀ ਪਤਾ ਨਹੀਂ ਕਿਹਾ ਕਿ ਸੋਹੀ ਰੱਖ ਦਿੰਦੇ ਆ ਉਹ ਇੱਕ ਡੱਬਾ ਜਿਹਾ ਸੀਗਾ ਖੋਆ ਦੀ ਉਹ ਚਟਕੀ ਪਤਾ ਨਹੀਂ ਕਿੱਧਰ ਰੱਖ ਮੈਨੂੰ ਤਾਂ ਲੱਗਾ ਭੱਜੀ ਆਈ ਸੀ ਬੇਬੇ ਸਾਰਾ ਕੁਝ ਲੁਕੋ ਹੋ ਗਈ ਲੁਕੋ ਤਾਂ ਉਹਦਾ ਕੰਮ ਹੈ ਲੁਕੋਤੀ ਏ ਚਲ ਰੁੱਖੀ ਜਾ ਧਰ ਦਿੰਨੇ ਆ ਲੁਕੋ ਹੋ ਗਈ ਉਹ ਤਾਂ ਚਲੋ ਪਤੀ ਆਪਾਂ ਨੂੰ ਠੰਡੀ ਨਾ ਹੋ ਜਾ।
ਚਲ ਠੀਕ ਆ ਮਸੀ ਚੰਗਾ ਬਣੇ ਚੰਗਾ ਬਾਈ ਰਹਿ ਬਾਈ ਤੂੰ ਨਾ ਬਸ ਸਰਦਾ ਨਹੀਂ ਕਰੇ ਫਿਰ ਅਸੀਂ ਆਵਾਂਗੇ ਕਦੇ ਆ ਖੁੱਲੇ ਜੇ ਹੋ ਜਾਂਦੇ ਨੇ ਮਾੜੇ ਜੀ ਹੋਰ ਮਾਰੀ ਕਿਹੜਾ ਨਾ ਨਾ ਕੋਈ ਗੱਲ ਨਹੀਂ ਮੈਂ ਤੇ ਆਵਾਂ ਦੋਨੇ ਆਵਾਂਗੇ ਹਾਂ ਆ ਜਾਓ ਲੈ ਦੇਖੀ ਜਸਪ੍ਰੀਤ ਤੇ ਰੋਜ਼ ਹੀ ਆ ਜਾਂਦਾ ਦੂਜੇ ਤੀਜੇ ਦਿਨ ਇੱਥੋਂ ਦੀ ਲੰਘਦਾ ਉਹਦੀ ਆ ਜਾਂਦਾ ਚਲ ਕੋਈ ਗੱਲ ਨਹੀਂ ਬੇਬੇ ਫਿਰ ਕੀ ਹੋ ਗਿਆ ਖਾਣ ਨੂੰ ਕੁਛ ਤਾਂ ਰਹੀ ਨਹੀਂ ਹੈਗਾ ਅਮਨ ਨੇ ਸਮਾਂ ਵਧੀਆ ਨਹੀਂ ਧਰਿਆ ਮੈਂ ਲੁਕੋ ਆਈ ਸੀ ਨਹੀਂ ਬੇਬੇ ਅਗਲਾ ਕੀ ਕਹੂਗਾ ਇਹਨਾਂ ਦੇ ਕੁਛ ਹੈ ਨਹੀਂ ਪੋਕੀ ਚਾਹ ਧਰਤੀ ਕੁਛ ਨਹੀਂ ਕਹਿੰਦੇ ਤਾਂ ਰੋਜ਼ ਹੀ ਆਉਂਦੇ ਨੇ ਬਾਕ ਗਿਆ ਸਮਾਂ ਵਧੀਆ ਚਲ ਤੂੰ ਤਾਂ ਹੀ ਕਰਦੀ ਹੁੰਦੀ ਆ ਮੈਂ ਗਲਾਸ ਧਰਿਆ ਵਾ ਹੋਰ ਹੈਪੀ ਕੀ ਹਾਲ ਹੈ ਵਧੀਆ ਵਧੀਆ ਕਿਵੇਂ ਮਾਰਾ ਜਿਹੜਾ ਉਹ ਭੈਣ ਦੀ ਦਵਾਈ ਬਣਾਉਣਾ ਸੀ ਬਸ ਅੱਛਾ ਅੱਛਾ ਠੀਕ ਹੈ ਹੋਰ ਠੀਕ ਰਹਿਣਾ ਹਾਂ ਵਧੀਆ ਵਧੀਆ ਚਲ ਚੰਗਾ ਫਿਰ ਚੰਗਾ ਬਾਈ ਮਿਲਦੇ ਆ ਵਾਰੀ ਕਿਤੇ ਕਿਹੜਾ ਤੂੰ ਹਾਂ ਹਾਂ ਲੱਗ ਨਹੀਂ ਚੰਗਾ ਹੋਰ ਮੈਂ ਤਾਂ ਕਿਹਾ ਤੂੰ ਮਹਾਂ ਰਹਿ ਜਾ ਹੋਰ ਘਰੇ ਨਹੀਂ ਸਕਦਾ ਇਹ ਫਿਰ ਮਹਾਂ ਜਾ ਕੇ ਆਉਣਾ ਚਲੋ ਰਹਿ ਜਾ ਲਾਉਂਦਾ ਵਧੀਆ ਸੀ ਰਹਿ ਜਾ ਗਰੀਆਂ ਨੇ ਕੋਈ ਯਾਦ ਕਰਦਾ ਹੈ ਪਤਾ ਨਹੀਂ ਕੌਣ ਆਊਗਾ ਨਹੀਂ ਉਹ ਮੇਰੀ ਭੈਣ ਆ ਗਈ ਲੈ ਲੰਬੀਆਂ ਉਮਰਾਂ ਵਾਲੀ ਉਹ ਆਉਂਦੀ ਹੈ ਤੇਰੀ ਹੋਰ ਯਾਦ ਕਰੀ ਜਾਂਦੀ ਸੀ ਮੈਂ ਤਾਂ ਤੈਨੂੰ ਹਾਂ ਹੋਰ ਭੈਣੇ ਠੀਕ ਠਾਕ ਹੈ ਵਧੀਆ ਹਾਂ ਠੀਕ ਠਾਕ ਵਧੀਆ ਤੂੰ ਸੁਣਾ ਹਾਂ ਠੀਕ ਹੈ ਵਧੀਆ ਆ ਜਾ ਬਹਿ ਜਾ ਬੈਠ ਮੈਂ ਕਿਹਾ ਅੱਜ ਧੁੱਪ ਜੀ ਨਿਕਲੀ ਆ ਮੈਂ ਤਾਂ ਭੈਣ ਕੋਲੇ ਜਾ ਕੇ ਆਉਂਦੀ ਹਾਂ ਬਲਾਈ ਚਿਰ ਹੋ ਗਿਆ ਜਣੋ ਦੀ ਮੈਨੂੰ ਬਾਹਰ ਕੀ ਕਰਤਾ ਹੋਰ ਮੈਂ ਵੀ ਤੜਕੇ ਮਖਾ ਹਿਜਕੀਆਂ ਲੱਗ ਰਹੀਆਂ ਨੇ ਨਾਲੇ ਮਖਾ ਚੀਕਾਂ ਲੱਗ ਰਹੀਆਂ ਨੇ ਅੱਛਾ ਨਾਲੇ ਕਾਂ ਬੋਲੀ ਗਿਆ ਭੈਣ ਪੂਰਾ ਵਿਸ਼ਵਾਸ ਹੁੰਦਾ ਮਖਾ ਕੋਈ ਆਊਗਾ ਅੱਜ ਫੇਰ ਹੋਰ ਆ ਗਈ ਫਿਰ ਮੈਂ ਤਾਂ ਚੱਲ ਵਧੀਆ ਰਹੀ ਆ ਗਈ ਹੋਰ ਮੈਂ ਚੱਲ ਗੱਲਾਂ ਬਾਤਾਂ ਕਰਾਂਗੀ ਹਾਂ ਇਹ ਸੌਣ ਹੁੰਦਾ ਭੈਣੇ ਹਾਂ ਹੁੰਦਾ ਤਾਂ ਹੈਗਾ ਅੱਗੇ ਬੁੜੀਆ ਕਹਿੰਦੀ ਆਟਾ ਤੜਕ ਗਿਆ ਕੁੜੇ ਅੱਜ ਕੋਈ ਆਊਗਾ ਰੋਟੀ ਮੁਸ ਗਈ ਕੁੜੇ ਅੱਜ ਕੋਈ ਆਊਗਾ ਕਾਂ ਬੋਲਦਾ ਕੁੜੇ ਬਨੇਰੇ ਤੇ ਹਾਂ ਕਾਂ ਤਾਂ ਪੱਕਾ ਹੀ ਬੋਲਦਾ ਹੁੰਦਾ ਦੇਖ ਪੱਕੀ ਹੋਈ ਨਿਸ਼ਾਨੀ ਆ ਕਾਂ ਦੀ ਤਾਂ ਭੈਣੇ ਹਾਂ ਹੋਰ ਅੱਗੇ ਕਿਹੜਾ ਚਿੱਠੀਆਂ ਹੁੰਦੀਆਂ ਆਹੀ ਵਿਚਾਰ ਹੁੰਦੇ ਹੋਰ ਹੋਰ ਹੁਣ ਤਾਂ ਫੋਨ ਚੱਲ ਰਹੇ ਨੇ ਲਾ ਲਿਆ ਕੰਨ ਨੂੰ ਪਤਾ ਲੱਗ ਗਿਆ ਹੋਰ ਫੋਨ ਤਾਂ ਫਿਰ ਮੈਂ ਕਰਿਆ ਨਹੀਂ ਹੈਗਾ ਮਾਂ ਭੈਣ ਨੂੰ ਪ੍ਰਾਈਜ਼ੀ ਦੇਣ ਜਾ ਕੇ ਚੱਲ ਵਧੀਆ ਹੋਰ ਬਾਲੇ ਵਧੀਆ ਕੰਮ ਹੋ ਗਿਆ ਨਹੀਂ ਜਸਪ੍ਰੀਤ ਪਾਣੀ ਲਿਆ ਤੇਰੀ ਮਾਸੀ ਆਈ ਹੈ ਪੁੱਤ ਹੋਰ ਭੈਣੇ ਸਾਰੇ ਠੀਕ ਠਾਕ ਨੇ ਹਾਂ ਭੈਣੇ ਠੀਕ ਠਾਕ ਵਧੀਆ ਚੱਲ ਹੋਰ ਮੇਰੇ ਆਪਣ ਹੋਇਆ ਠੀਕ ਹੈ ਹਾਂ ਠੀਕ ਹੈ ਭੈਣੇ ਵਧੀਆ ਸਤਿ ਸ਼੍ਰੀ ਅਕਾਲ ਮਾਸੀ ਸਤਿ ਸ਼੍ਰੀ ਅਕਾਲ ਉਹ ਗਾਲ ਆ ਲੰਨਾ ਥਨੇ ਬਲਣਾ ਚਾਹੁੰਦਾ ਅੱਛਾ ਹੋਰ ਪਊਆ ਨਹੀਂ ਉਹ ਛੱਡਦਾ ਭੈਣੇ ਪਊਆ ਤਾਂ ਉਹਦੇ ਨਾਲ ਹੀ ਜਾਊਗਾ ਹੱਡਾਂ ਦੇ ਹੋਰ ਚਾਹ ਧਰੀ ਪੁੱਤ ਹਾਂ ਧਰ ਦਿੰਦੀ ਹਾਂ ਬੇਬੇ ਨਹੀਂ ਲੈ ਭੈਣੇ ਬਸ ਆਉਂਦੀ ਚ ਨਾ ਫਟ ਕੇ ਲਿਆਈਆਂ ਭੱਜ ਕੇ ਮਰ ਜਾਣੇ ਨੇ ਦੋ ਹੀ ਰੱਸੇ ਚੱਲ ਕੋਈ ਨੀ ਕਾਹਨੂੰ ਪੈਸੇ ਲਾਉਣੇ ਤੀ ਨੀ ਮੈਂ ਕਿਹਾ ਚੱਲ ਲੈ ਮੈਨੂੰ ਫੜਾ ਦੇ ਬੇਬੇ ਮੈਂ ਰੱਖੇ ਨੇ ਰਸੋਈ ਚ ਨਹੀਂ ਤੂੰ ਤਾਂ ਉੱਥੇ ਧਰਿਆ ਮੈਂ ਚਾਹੂੰਗੀ ਪਰਾਂ ਲਕੋ ਕੇ ਚੰਗਾ ਹੋਰ ਹੁਣ ਰੋਟੀ ਰੋਟੀ ਖਾ ਕੇ ਹੱਥਣੇ ਖਾ ਲਾਂਗੇ ਕੋਈ ਫਾੜੀ ਰੋਟੀ ਹਾਜਮੇ ਆ ਜੀ ਹੋਰ ਭੈਣੇ ਹੋਰ ਸੁਣਾ ਕੋਈ ਨਵੀਂ ਤਾਜ਼ੀ ਹੋਰ ਨਵੀਂ ਤਾਜ਼ੀ ਕੀ ਸੁਣਾ ਹੋਰ ਕੁਲਦੀਪ ਵਰਗਾ ਸਾਰੇ ਇੱਥੇ ਹੀ ਨੇ ਆ ਹੁਣ ਆ ਜਾਣਗੇ ਇੱਧਰ ਖੇਤ ਬੰਨੇ ਹੋਣਗੇ ਹਾਂ ਜਸਪ੍ਰੀਤ ਚਾਹ ਬਣ ਗਈ ਪੁੱਤ ਦੁੱਧ ਪਾਤਾ ਬੇਬੇ ਪਾਤਾ ਚੱਲ ਚੰਗਾ ਮੈਂ ਨਾਲੇ ਆ ਕਿੰਨੂ ਜੇ ਧਰਿਆ ਮਾਂ ਭੈਣੇ ਹੋਰ ਅੰਦਰ ਨਾਲੇ ਮੈਂ ਤੈਨੂੰ ਕੁਛ ਖਾਣ ਨੂੰ ਲਿਆ ਦਿਆਂ ਚਾਹ ਨਾਲ ਖਾ ਲੇਂਗੀ ਮਾਸੀ ਆ ਰਹੀ ਹੈ ਸਤਿ ਸ਼੍ਰੀ ਅਕਾਲ ਮਾਸੀ ਸਤਿ ਸ਼੍ਰੀ ਅਕਾਲ ਪੁੱਤ ਹੋਰ ਕਲੀ ਠੀਕ ਹੈ ਹਾਂ ਠੀਕ ਠਾਕ ਵਧੀਆ ਠੀਕ ਸੀ ਆਪਣੇ ਹਾਂ ਠੀਕ ਠਾਕ ਵਧੀਆ ਚਲੋ ਚੰਗੀ ਗੱਲ ਹੈ ਫਸਲ ਬਾੜੀ ਵਧੀਆ ਹਾਂ ਫਸਲ ਬਾੜੀ ਵਧੀਆ ਮਾਸੀ ਚੰਗੀ ਗੱਲ ਹੈ ਹਾਂ ਲੈ ਮੰਜਾ ਲਿਆ ਮੈਂ ਚੱਕ ਕੇ ਇੱਕ ਹੋਰ ਹਾਂ ਹਾਂ ਲਿਆ ਲੈ ਆ ਜਸਪ੍ਰੀਤ ਚਾਹ ਫੜਾ ਤੇਰੀ ਮਾਸੀ ਨੂੰ ਗਲਾਸ ਚ ਪਾ ਦੇ ਸਾਡੀ ਨਾ ਹਜੇ ਪਾਈ ਠੰਡੀ ਹੋ ਜੂਗੀ ਜੱਗ ਚ ਢੱਕ ਦੇ ਐਵੇਂ ਜਿਵੇਂ ਪੀ ਲੈਂਦੀ ਭੈਣੇ ਤੂੰ ਵੀ ਅਸੀਂ ਹੁਣੀ ਪੀ ਕੇ ਹਟੇ ਆ ਭੈਣੇ ਹਾਂ ਤੂੰ ਪੀ ਲਾ ਪੀ ਲਾ ਲੈ ਲੈ ਜਾ ਚੱਕ ਕੇ ਜੱਗ ਖਾ ਲੈ ਟਿੱਕੀ ਹੈ ਲੈ ਜਾ ਫਿਰ ਹਾਂ ਠਹਿਰ ਕੇ ਪੀ ਲਾਂਗੇ ਕੋਈ ਨਹੀਂ ਜੇ ਲੋੜ ਹੋਈ ਪੀ ਲਾਂਗੇ ਨਹੀਂ ਚੱਲ ਸਾਰਾ ਦਿਨ ਚਾਹ ਪੀ ਜਾਂਦੇ ਆ ਹੋਰ ਹੋਰ ਠੰਡ ਤਾਂ ਵਾਹੀ ਆ
ਕੀ ਗੱਲ ਕੁੜੇ ਭੈਣੇ ਐ ਕਾ ਤੂੰ ਪੁੱਛਦਾ ਸੀ ਕਲਦੀ ਉਹ ਹੀ ਪੁੱਛਦਾ ਸੀ ਬਸ ਕੁੜੇ ਵੀ ਚੁੱਪ ਕੀਤੀ ਵੀ ਕੁੜੀ ਕਰਦੀ ਹੈ ਅੱਗੇ ਮਾਸੀ ਜੀ ਮਾਸੀ ਵੀ ਕਹਿੰਦੀ ਕੀ ਗੱਲ ਹੋ ਗਈ ਪਤਾ ਹੀ ਨਹੀਂ ਭੈਣੇ ਅੱਗੇ ਤਾਂ ਬੁਲਾਈ ਕਿਆ ਚੜ ਜਾਂਦਾ ਦੂਰੋਂ ਕਹਿੰਦੇ ਮਾਸੀ ਜੀ ਆਈ ਮਾਸੀ ਜੀ ਆਈ ਅੱਜ ਕਿੱਦਾਂ ਫੇਰ ਅਸੀਂ ਸੱਸ ਦੀ ਘਰ ਬਣਾ ਕੇ ਮੁੜ ਕੇ ਆਈ ਨੀ ਕੋਲੇ ਦਾਲ ਖਾਧੀ ਧਰੀ ਆ ਪੁੱਤਾ ਮੂੰਗੀ ਧਰੀ ਆ ਬੇਬੇ ਮੂੰਗੀ ਫਿਰ ਬੇਬੇ ਮੈਨੂੰ ਕਿਹੜਾ ਤੁਸੀਂ ਦੱਸਿਆ ਵੀ ਤੇਰੀ ਮਾਸੀ ਆਊਗੀ ਨਹੀਂ ਕੋਈ ਸਬਜ਼ੀ ਧਰ ਲੈਂਦੀ ਜੀ ਕੋਈ ਗੋਭੀ ਗੋਭੀ ਦਾ ਫੁੱਲ ਲਿਆਉਂਦੇ ਲੈ ਸੁਣ ਲੈ ਧਰ ਲਈ ਮੂੰਗੀ ਚੱਲ ਕੋਈ ਨੀ ਭੈਣੇ ਮੂੰਗੀ ਵੀ ਵਧੀਆ ਨਹੀਂ ਕੱਲ੍ਹ ਪਰਸੋਂ ਖਾ ਕੇ ਹਟੇ ਸੀ ਉਹ ਯੂਰੀਆ ਬਣ ਜਾਂਦਾ ਮੂੰਗੀ ਹੋਰ ਮੂੰਗੀ ਰੋਜ਼ ਕਿੱਥੇ ਚੰਗੀ ਲੱਗਦੀ ਆ ਭਲਾ ਚੱਲ ਕੋਈ ਨੀ ਕੋਈ ਸੇਵਕ ਭੈਣੇ ਆਈ ਨੀ ਹੈਗਾ ਕਬੀਲਾ ਜੋ ਹਰੇ ਨਹੀਂ ਭੈਣੇ ਸੇਵਕ ਤੋਂ ਵਿਆਹ ਲੈਂਦੇ ਗਿਆ ਕੜਾਹੀ ਤੇ ਨਾ ਜਾਣੀ ਜੇ ਨਾ ਆਇਆ ਨੀ ਪਤਾ ਉੱਥੇ ਪੈ ਜੇ ਜੇ ਹਨੇਰਾ ਹੋ ਗਿਆ ਅੱਛਾ ਹੋਰ ਹਾਂ ਹੁਣ ਵਿਆਹਾਂ ਦਾ ਜ਼ੋਰ ਹੋ ਰਿਹਾ ਲੋਹੜੀ ਮੰਗ ਲਓ ਹਨਾ ਹਾਂ ਹੁਣ ਹਲੇ ਇੱਕ ਘਰ ਦੇ ਵਿਆਹ ਹੈ ਹੋਰ ਵਿਆਹਾਂ ਦਾ ਹਾਂ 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 ਹੋਰ ਬਾਕੀ ਪਾਟਾਂ ਦਾ ਵੀ ਜ਼ੋਰ ਹੈ ਦੇਖ ਹਾਂ ਭੈਣੇ ਨੂੰ ਹਰੇਕ ਪਾਠ ਖਲਾਉਂਦਾ ਦਿਨ ਲੱਗਣ ਲੱਗ ਗਏ ਨਾ ਹਾਂ ਹੋਰ ਚੱਲ ਮੈਂ ਆਇਆ ਕਰਾਂ ਭੈਣੇ ਦੇਖਾਂ ਫਿਰ ਸਿੱਧੇ ਕਰਨ ਜਾਵਾਂ ਉਹ ਤਾਂ ਧਰ ਕੇ ਮੁੰਡੀ ਦੀ ਦਾਲ ਪਤਾ ਨਹੀਂ ਕਿੱਧਰ ਗਈ ਉਹ ਤਾਂ ਥੱਲੇ ਵੀ ਲੱਗ ਜੂਗੀ ਹੁਣ ਚੱਲ ਕੋਈ ਨਹੀਂ ਮਾਰਾ ਕੱਟੀ ਮੈਂ ਉਹ ਦੂਜੀ ਹੋਊਗੀ ਓਕੇ ਆਵਨ ਹੋ ਰਿਹਾ ਹੈ ਪੁੱਤ ਹਾਂ ਪੁੱਤ ਕੀ ਗੱਲ ਤੁਹਾਡੇ ਘਰ ਦਾ ਮਾਹੌਲ ਜਾਂ ਕਿਵੇਂ ਲੱਗਦਾ ਮੈਨੂੰ ਨਾ ਨਾ ਅਸੀਂ ਉਹੀ ਲੱਗਦਾ ਤੈਨੂੰ ਨਾ ਪੁੱਤ ਮੈਨੂੰ ਸੱਚੀ ਸੱਚੀ ਗੱਲ ਦੱਸ ਮੇਰਾ ਭਰਾ ਆਇਆ ਸੀ ਉਹ ਮਾਨਸਾ ਗਿਆ ਸੀ ਦਵਾਈ ਬਣਾਉਣ ਆ ਗਿਆ ਮੇਰੀ ਇਨਫੈਕਸ਼ਨ ਦੀ ਤੇ ਜਾਂਦਾ ਜਾਂਦਾ ਆ ਗਿਆ ਤੇ ਮੈਂ ਆਖੇ ਚੱਲ ਮੈਂ ਦੇਖਿਆ ਵੀ ਕੁਆ ਕੁਆ ਹੋਣਾ ਅੰਦਰ ਚੱਲ ਮੈਂ ਜਸਪ੍ਰੀਤ ਦਾ ਡੈਡੀ ਲੈ ਕੇ ਆਇਆ ਸੀ ਤੇ ਇਹਨੇ ਜਰਕਦ ਨੇ ਲੁਕੋ ਤਾਂ ਮੈਨੂੰ ਕੁਛ ਵੀ ਮੈਂ ਮੇਰੇ ਭਰਾ ਨੂੰ ਨਾ ਰੁੱਖੀ ਚਾਹ ਪਿਆਈ ਤਾਂ ਹੀ ਸਾਨੂੰ ਕੁਲਦੀਪ ਪੁੱਛਦਾ ਸੀ ਅੱਛਾ ਵੀ ਉਹਦੇ ਖੁਆ ਨਹੀਂ ਸੀ ਅੱਜ ਕਿੱਥੋਂ ਆ ਗਿਆ ਮੈਂ ਵੀ ਸੋਚੀ ਜਾਂਦੀ ਹਾਂ ਮੈਂ ਮਾਸੀ ਜੀ ਤੁਹਾਡੇ ਨਾਲ ਵੀ ਤਾਂ ਹੀ ਏਦਾਂ ਕੀਤਾ ਗਾ ਵਰਤਾਵ ਚੱਲ ਕੋਈ ਗੱਲ ਨੀ ਪੁੱਤ ਮੈਂ ਸਮਝਾਉਂਗੀ ਮਾਸੀ ਜੀ ਇੱਕ ਹੋਰ ਗੱਲ ਕੱਪੜੇ ਲਿਆਂਦੇ ਕੰਮ ਤਾਂ ਜੱਸੂ ਨਾਲੋਂ ਜ਼ਿਆਦਾ ਮੈਂ ਹੀ ਕਰਦੀ ਹਾਂ ਜਸਪ੍ਰੀਤ ਨਾਲੋਂ ਹਾਂ ਪੁੱਤ ਉਹਨੂੰ ਸੂਟ ਲਿਆ ਕੇ ਦੇਤਾ ਮੇਰੇ ਵੇਲੇ ਕਹਿੰਦੀ ਪੈਸੇ ਨਹੀਂ ਹੈਗੇ ਮੈਂ ਕੰਮ ਨਹੀਂ ਕਰਦੀ ਘਰ 'ਚ ਐਂ ਤਾਂ ਮਾੜੀ ਗੱਲ ਹੈ ਮੈਂ ਕੋਈ ਨਹੀਂ ਉਹਨੂੰ ਕਹੂੰਗੀ ਮੈਂ ਕਿਸੇ ਕੰਮ ਨੂੰ ਜਵਾਬ ਨਹੀਂ ਦਿੰਦੀ ਬੇਬੇ ਨੂੰ ਹਾਂ ਐਂ ਤਾਂ ਪਤਾ ਹੀ ਹੈ ਪੁੱਤ ਪਹਿਲਾਂ ਤਾਂ ਤੂੰ ਹੀ ਆਈ ਸੀ ਫਿਰ ਬੇਬੇ ਨੂੰ ਐਂ ਹੋਣਾ ਚਾਹੀਦਾ ਵੀ ਕਿਹੜਾ ਮੇਰਾ ਵੱਧ ਕਰਦਾ ਮੈਂ ਐਂ ਨਹੀਂ ਕਹਿੰਦੀ ਵੀ ਘਰ 'ਚ ਦਰਿਆਂਤ ਕਰੋ ਜਸਪ੍ਰੀਤ ਨਾਲ ਦਰਿਆਂਤ ਕਰੇ ਮੈਂ ਕਦੇ ਨਹੀਂ ਕੋਈ ਫਰਕ ਰੱਖਿਆ ਵੀ ਮੇਰੇ ਨਾਲ ਐਵੇਂ ਕਿਉਂ ਕਰਦੀ ਹੈ ਦੇਖਦੇ ਹੀ ਆ ਪੁੱਤ ਤੁਹਾਡਾ ਤਾਂ ਕੋਈ ਫਰਕ ਨਹੀਂ ਉਹਦੇ ਦਾ ਕੋਈ ਨਹੀਂ ਮੈਂ ਕਹੂੰਗੀ ਤੇਰੀ ਮਾਂ ਨੂੰ ਹੁਣ ਮੈਂ ਮਾਸੀ ਜੀ ਤਾਂ ਹੀ ਐਵੇਂ ਫਰਕ ਰੱਖਿਆ ਤੁਹਾਡੇ ਨਾਲ ਮੈਂ ਆਖਿਆ ਮੈਂ ਮਾਸੀ ਜੀ ਨੂੰ ਬੁਲਾਉਂਦੀ ਨਹੀਂ ਹੈਗੀ ਵੀ ਇਹਨੂੰ ਵੀ ਤਾਂ ਪਤਾ ਲੱਗੇ ਬੇਬੇ ਨੂੰ ਵੀ ਭੈਣ ਭਾਈਆਂ ਦਾ ਮੋਹ ਕੀ ਚੀਜ਼ ਹੁੰਦੀ ਆ ਇਹ ਤਾਂ ਪੁੱਤ ਤੇਰਾ ਕੋਈ ਕਸੂਰ ਨਹੀਂ ਹੈਗਾ ਮੈਂ ਉਹਨੂੰ ਸਮਝਾਉਂ ਮੇਰੀ ਭੈਣ ਮਾਸੀ ਜੀ ਬੇਬੇ ਬਿਮਾਰ ਹੋ ਗਈ ਸੀ ਨਾ ਕਦੇ ਕੁਲਦੀਪ ਨੇ ਫਰਕ ਰੱਖਿਆ ਅਸੀਂ ਉਹਦੀ ਚੱਕਦੇ ਆ ਜਦੋਂ ਵੀ ਕੋਈ ਦੁੱਖ ਸੁੱਖ ਹੁੰਦਾਗਾ ਸਾਡੇ ਬਿਨਾ ਕੋਈ ਹੱਥ ਨਹੀਂ ਲਾਉਂਦਾ ਨਾ ਸਹੀ ਗੱਲ ਆ ਨਹੀਂ ਜਦੋਂ ਕੋਈ ਸੁੱਖ ਦਾ ਟਾਈਮ ਹੁੰਦਾ ਉਦੋਂ ਸਾਨੂੰ ਪੁੱਛਦੀ ਨਹੀਂ ਕੋਈ ਵਿਆਹ ਸਾਦੀ ਹੈ ਸਾਨੂੰ ਉਦੋਂ ਨਹੀਂ ਪੁੱਛਦੀ ਦੁੱਖ ਵੇਲੇ ਸਾਡੇ ਲਵੇ ਲੱਗਦੀ ਹੈ ਚੱਲ ਕੋਈ ਗੱਲ ਨਹੀਂ ਪੁੱਤ ਮੈਂ ਸਮਝਾਉਂਗੀ ਚੱਲ ਮਾਸੀ ਜੀ ਤੁਸੀਂ ਸਮਝਾ ਦਿਓ ਜੇ ਸਮਝ ਜੂਗੀ ਨਾ ਕੋਈ ਨਹੀਂ ਕੋਈ ਨਹੀਂ ਲਾਇਦਾ ਤਾਂ ਕੀ ਕਸੂਰ ਹੈ ਬਗਾਨੀ ਧੀ ਦਾ ਕਮਾਲੀ ਹੈ ਮੇਰੀ ਭੈਣ ਤਾਂ ਕੋਈ ਨਹੀਂ ਮੈਂ ਕਰਦੀ ਹਾਂ ਗੱਲ ਇਹਦੇ ਨਾਲ ਵੀ ਆ ਜਾਂਦੇ ਨੇ ਹੈ ਨੀ ਭੈਣੇ ਹਾਂ ਭੈਣੇ ਹਾਂ ਮਨ ਕੀ ਕਹਿੰਦੀ ਸੀ ਕੀ ਕਹਿੰਦੀ ਹੈ ਤੁਹਾਡੇ ਘਰ ਦਾ ਕੀ ਮਾਹੌਲ ਹੋ ਰਿਹਾ ਮੈਂ ਉਦੋਂ ਦੀ ਦੇਖੀ ਜਾਂਦੀ ਹਾਂ ਮੈਨੂੰ ਉਦੋਂ ਦੇ ਕੇਰਾਂ ਬੁਲਾ ਕੇ ਮਾੜਾ ਜਿਹਾ ਆਈ ਲੰਘ ਗਈ ਦੇਖ ਮੈਂ ਵੀ ਸੋਚੀ ਜਾਂਦੀ ਹਾਂ ਕੁਲਦੀਪ ਨੇ ਵੀ ਆ ਕੇ ਦੇਖ ਪੁੱਛਿਆ ਵੀ ਖੋਆ ਹੁਣ ਹੈਗਾ ਉਹਨੇ ਮੈਨੂੰ ਸਾਰੀ ਗੱਲ ਦੱਸ ਦਿੱਤੀ ਭੈਣੇ ਵੀ ਮੇਰੇ ਨਾ ਪੇਕੇ ਨਾਲ ਬਰਿਆਂਤ ਕਰਦੀ ਹੈ ਵੀ ਜਦੋਂ ਤਾਂ ਜਸਪ੍ਰੀਤ ਦਾ ਬਾਪੂ ਆਇਆ ਉਹ ਸਾਰਾ ਕੁਛ ਲੋਹੜੀ ਦਾ ਸਮਾਨ ਲੈ ਕੇ ਸਾਰਾ ਕੁਛ ਹੈਗਾ ਸੀ ਕਹਿੰਦੀ ਤੈਨੂੰ ਮਾਸੀ ਖੋਆ ਧਰਤਾ ਮੇਰੇ ਭਰਾ ਵੇਲੇ ਕਹਿੰਦੀ ਲੁਕੋਤਾ ਕਹਿੰਦੀ ਰੁੱਖੀ ਚਾਹ ਪਿਆਈ ਕਹਿੰਦੀ ਆਏ ਨਾ ਭੈਣੇ ਕਰਿਆ ਘਰ ਰਿਸ਼ਤੇਦਾਰੀ 'ਚ ਫਰਕ ਨਾ ਰੱਖ ਤੂੰ ਦੇਖ ਭੈਣੇ ਤੇਰੀ ਗਲਤੀ ਨਾਲ ਨਾ ਤਾਂ ਤੇਰੇ ਪੁੱਤਾਂ 'ਚ ਫਰਕ ਪੈਂਦਾ ਹੈ ਨਾਲੇ ਤੇਰੀਆਂ ਨੂੰਹਾਂ 'ਚ ਫਰਕ ਪੈਂਦਾ ਹੈ ਭੈਣੇ ਤੂੰ ਦਰਿਆਂਤ ਨਾ ਰੱਖਿਆ ਕਰ ਜਦੋਂ ਇਹਨਾਂ ਦਾ ਕੋਈ ਘਰ ਦਾ ਆਉਂਦਾ ਨਾ ਤੂੰ ਇੱਕ ਜਿਹਾ ਸਮਝਿਆ ਕਰ ਉਹਨਾਂ ਨੂੰ ਕਾਹਨੂੰ ਰੱਖਦੀਆਂ ਭੈਣੇ ਦਰਿਆਤ ਉਹ ਮੁੰਡਾ ਤਾਂ ਤੁਰਿਆ ਜਾਂਦਾ ਆਇਆ ਸੀ ਤੁਰਿਆ ਜਾਂਦਾ ਦਵਾਈ ਫੜਾ ਕੇ ਵੱਗ ਗਿਆ ਕਾਲੀ 'ਚ ਜਰਕਦੇ ਨੇ ਬਚਾ ਕਰਕੇ ਫੜਾਤੀ ਉਹਨੂੰ ਮੈਨੂੰ ਉਹਨੇ ਪੁੱਛਿਆ ਨਹੀਂ ਹੈਗਾ ਵੀ ਬੀਬੀ ਇਹਨੂੰ ਕਈ ਤਰ੍ਹਾਂ ਕੁਛ ਹੈਗਾ ਖਾਣ ਨੂੰ ਆਪਣੀ ਚਾਹ ਨਾਲ ਉਹਨੇ ਪੁੱਛਿਆ ਨਹੀਂ ਕਦੀ ਭਾਲ ਕੇ ਰਸੋਈ 'ਚ ਅਤੇ ਇਕੱਲੀ ਚਾਹ ਫੜਾਤੀ ਮੈਂ ਤਾਂ ਉੱਥੇ ਬੈਠੀ ਰਹੀ ਜਿੱਥੇ ਸਮਾਨ ਪਿਆ ਹੁੰਦਾ ਰਸੋਈ 'ਚ ਉੱਥੋਂ ਹੀ ਚੱਕ ਕੇ ਦੇਣਾ ਸੀ ਉੱਥੇ ਉਹ ਕਹਿੰਦੀ ਹੈ ਹੀ ਨਹੀਂ ਸੀ ਤੂੰ ਲੁਕੋਤਾ ਭੈਣੇ ਤੂੰ ਮੰਨ ਲੈ ਆਹੋ ਭੈਣੇ ਮੈਂ ਕਰਤਾ ਤੀ ਪਰ ਹਾਂ ਦੇਖ ਭੈਣੇ
ਮੇਰੀਆਂ ਨੂੰਹਾਂ ਨਾਲ ਜੇ ਮੈਂ ਐਂ ਫਰਕ ਰੱਖਾਂ ਫਿਰ ਮੈਨੂੰ ਕੌਣ ਸਿਆਣੂਗਾ? ਤੂੰ ਦਰਿਆਤ ਨਾਲ ਰੱਖਿਆ ਕਰ, ਦੁੱਖ ਦੇ ਸੁੱਖ ਦੇ ਤੈਨੂੰ ਇਹੀ ਸਾਂਭਣੀਆਂ ਭੈਣੇ। ਕੋਈ ਨੀ ਭੈਣੇ, ਦਰਿਆਤ ਨਹੀਂ ਰੱਖਦੀ। ਹਾਂ, ਜਦੋਂ ਜਸਪ੍ਰੀਤ ਦੇ ਨਾਲ ਇਹ ਕੰਮ ਦਾ ਫਰਕ ਨੀ ਰੱਖਦੀ ਹੈਗੀ, ਇਹੀ ਜ਼ਿਆਦਾ ਕਰਦੀ ਆ, ਉਹ ਤਾਂ ਤੈਨੂੰ ਪਤਾ ਹੈ। ਹਾਂ, ਕੰਮ ਤਾਂ ਇਹ ਬਹੁਤ ਕਰਦੀ ਆ, ਫਿਰ ਡੰਗਰਾਂ ਡੁੰਗਰਾਂ ਦਾ ਵੀ ਕਰਦੀ ਆ, ਸਾਰਾ ਕਰਦੀ। ਫਿਰ ਤੂੰ ਕਿਉਂ ਦਰਿਆਤ ਰੱਖਦੀ ਹੈ? ਘਰ ਪਾਟ ਜੂਗਾ ਭੈਣੇ, ਐਂ ਦਰਿਆਤ ਨਾਲ ਰੱਖਿਆ ਕਰ। ਚੱਲ ਕੋਈ ਨੀ ਭੈਣੇ, ਮੈਂ ਤਾਂ ਇਹੀ ਪਰਾਂ ਧਰਤੇ ਸੀ, ਮੈਂ ਕਿਹਾ ਕੀੜੀਆਂ ਚੜ ਜਾਣੀਆਂ, ਢੱਕਦੀਆਂ ਨੀ, ਐਂ ਪਈਆਂ ਸੀ ਦੋਵੇਂ ਪਲੇਟਾਂ, ਨਾਲੇ ਬਿਸਕੁਟਾਂ ਦੀ ਨਾਲੇ ਖੋਏ ਦੀ। ਚੱਲ ਫਿਰ ਤੂੰ ਉਦੋਂ ਦੇ ਦਿੰਦੀ ਜਦੋਂ ਉਹਦਾ ਭਰਾ ਆਇਆ ਸੀ। ਇੰਨੇ ਚਾਗਲੀ ਨੂੰ ਗੁੱਸਾ ਆ ਜਾਂਦਾ ਭੈਣੇ। ਫਿਰ ਉਹ ਪੁੱਛ ਲੈਂਦੀ, ਬਸ ਮੈਂ ਢੱਕ ਕੇ ਮਾੜਾ ਜਿਹਾ ਤਾਹਾਂ ਧਰਤੀਆਂ ਕਾਂਸ ਤੇ ਉੱਪਰਲੀ ਤੇ, ਉਹ ਦੇਖ ਲੈਂਦੀ, ਪੁੱਛ ਲੈਂਦੀ ਮੈਨੂੰ। ਦੇਖ ਭੈਣੇ, ਗਲਤੀ ਸਾਰੀ ਤੇਰੇ 'ਚ ਹੈ, ਗਲਤੀ ਤੈਨੂੰ ਮੰਨਣੀ ਪਊਗੀ। ਚੱਲ ਭੈਣੇ, ਇਦੂ ਪਿੱਛੋਂ ਮੈਂ ਨਹੀਂ ਕਰਦੀ, ਮੇਰੀ ਗਲਤੀ ਹੈ, ਠੀਕ ਹੈ? ਹਾਂ, ਮੈਂ ਮਾਰਦੀ ਹਾਂ ਮੈਨੂੰ ਬੋਲਾ ਮੈਂ ਨਾ ਮਾਰ ਲੈ ਕੋਈ ਬੁਲਾ ਲਾ। ਹਾਂ ਮਾਸੀ, ਉਰੇ ਆ ਪੁੱਤ, ਆ ਜਾ ਜਸਪ੍ਰੀਤ, ਤੂੰ ਵੀ ਆ ਜਾ। ਹਾਂਜੀ ਮਾਸੀ। ਤੁਹਾਡਾ ਤਾਂ ਦੋਨੇ ਭੈਣਾਂ 'ਚ ਕੋਈ ਫਰਕ ਨਹੀਂ? ਨਾ ਮਾਸੀ, ਸਾਡੇ 'ਚ ਕੋਈ ਫਰਕ ਨਹੀਂ ਹੈਗਾ। ਬਸ ਫਿਰ ਤੇਰੀ ਬੀਬੀ ਕਹਿੰਦੀ ਅੱਜ ਤੋਂ ਬਾਅਦ, ਕਹਿੰਦੀ ਮੈਂ ਕੋਈ ਫਰਕ ਨਹੀਂ ਰੱਖਦੀ ਇਹਨਾਂ ਨਾਲ ਵੀ ਨਹੀਂ ਰੱਖਦੀ, ਨਾ ਇਹਨਾਂ ਦੇ ਰਿਸ਼ਤੇਦਾਰਾਂ ਨਾਲ ਰੱਖਾਂ, ਨਾ ਇਹਨਾਂ ਦੇ ਘਰਦਿਆਂ ਨਾਲ ਰੱਖਾਂ। ਹਾਂ ਪੁੱਤ, ਮੈਨੂੰ ਮਾਫ ਕਰ ਦਿਓ, ਮੈਂ ਦੋਨਾਂ ਨਾਲ ਤੁਹਾਡੇ ਨਾਲ ਕੋਈ ਫਰਕ ਨਹੀਂ ਰੱਖਦੀ। ਚੱਲ ਕੋਈ ਨਹੀਂ ਬੇਬੇ, ਤੂੰ ਵੱਡੀ ਆ ਤਾਂ ਤੂੰ ਮਾਫੀ ਨਾ ਮੰਗ। ਕੋਈ ਨਹੀਂ, ਮੈਂ ਤਾਂ ਕਿਹਾ ਸੀ ਨਾ ਹੁਣ ਵੀ ਤਕਰਾ ਨਹੀਂ ਕਰਨਾ, ਵੀ ਚੱਲ ਮਾੜਾ ਜਿਹਾ ਤੂੰ ਉਹ ਨਾ ਕਰਿਆ ਕਰ, ਫਰਕ ਨਾ ਕਰਿਆ। ਨਾ ਪੁੱਤ, ਫਰਕ ਨਹੀਂ ਰੱਖਣਾ ਚਾਹੀਦਾ, ਘਰ ਦਾ ਮਾਹੌਲ ਖਰਾਬ ਹੋ ਜੂ ਤੇਰਾ। ਫਰਕ ਕਦੇ ਵਾਸਤੇ ਨਾ ਰੱਖੀ ਅੱਜ ਤੋਂ ਬਾਅਦ, ਠੀਕ ਆ ਭੈਣੇ? ਹਾਂ, ਮੇਰੀ ਗੱਲ ਪੱਲੇ ਬੰਨ ਲੈ। ਨਾ ਬਸ ਪੱਲੇ ਬੰਨ ਲਈ। ਹਾਂ, ਜਿਵੇਂ ਸਿਆਣੇ ਕਹਿੰਦੇ ਹੁੰਦੇ ਨੇ, ਹਾਂ, ਅੱਗੇ ਭੁੱਲਿਆ ਨਾ ਜਾਣੀਏ ਜੇ ਰਾਹ ਪੈ ਜੇ। ਬਸ ਚੱਲ, ਹਜੇ ਤਾਂ ਠੀਕ ਨੇ ਜਵਾਕ। ਹਾਂ, ਬਸ ਹੁਣ ਇੱਥੇ ਜਮਾ ਦੇ, ਠੀਕ ਹੈ? ਹਾਂ, ਚੱਲ ਮੇਰੀਆਂ ਧੀਓ, ਗਾਹਾਂ ਗੱਲ ਨਾ ਕਰਿਓ। ਨਾ ਨਾ ਮਾਸੀ, ਅਸੀਂ ਕੋਈ ਘਰ ਦੀ ਗੱਲ ਬਾਹਰ ਨਹੀਂ ਕਰਦੇ। ਸਿਆਣੀ ਗੱਲ ਹੈ ਪੁੱਤ, ਜੇ ਤੁਸੀਂ ਬਾਹਰ ਗੱਲ ਨਹੀਂ ਪਹੁੰਚਾਉਂਦੀਆਂ, ਬਾਹਰਲਾ ਬੰਦਾ ਨਹੀਂ ਬਿਲ ਪਾੜ ਲੈਂਦਾ। ਹੋਰ ਮਾਸੀ ਜੀ, ਅਗਲਾ ਤਾਂ ਦੋ ਦੀਆਂ ਚਾਰ ਚਾਰ ਦਿਨ ਅੱਠ ਹੈ, ਜ਼ਿਆਦਾ ਫਰਕ ਪਵਾ ਦਿੰਦਾ। ਪਾਓ ਜੱਫੀ ਤੁਹਾਡੀ ਬੀਬੀ ਨੂੰ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ, ਸਲਾਮ ਅਦਾਬ, ਨਵਾਂ ਸ਼ਿਕਾਰ, ਤੁਸੀਂ ਜੁੜੋ ਸਾਂਝੇ ਪਰਿਵਾਰ ਦੇ ਨਾਲ। ਹੁਣ ਵਾਰੀ ਹੈ ਕਮੈਂਟ ਕਰਨ ਵਾਲੇ ਭਰਾਵਾਂ ਦੀ। ਗੁਰਪ੍ਰੀਤ ਸਿੰਘ, ਸਰਜਿੰਦਰ ਭੁੱਲਰ, ਸਰਬਜੀਤ ਕੌਰ, ਦਲਜੀਤ ਜੇਤੀ, ਸੁਖਪਾਲ ਹੁੰਜਨ, ਮਨਜੀਤ ਕੌਰ, ਜਸਵੀਰ ਕੌਰ, ਭਜਨ ਕੌਰ, ਕੁਲਵਿੰਦਰ ਕੌਰ, ਹਰਦੇਵ ਸਿੰਘ, ਜੈਟ ਲਾਈਫ, ਸਮਰ ਭੁੱਲਰ, ਸ਼ਾਨੂ ਢਿੱਲੋਂ, ਜੈ ਸੌਲਖ, ਸੰਦੀਪ ਢੀਂਸਾ, ਜਸਵਿੰਦਰ ਕੌਰ, ਗੁਰਪਾਲ ਸਿੰਘ, ਪਰਮਿੰਦਰ ਕੌਰ, ਸਾਹਿਲ ਭੁੱਲਰ, ਸਮਰਵੀਰ ਸਿੰਘ, ਜਸਜੀਤ ਕੌਰ, ਅਸ਼ਮੀਤ ਸਿੰਘ, ਚੰਨੀ ਵਰਮਾ, ਰਵਿੰਦਰ ਸਿੰਘ, ਕੁਲਵੀਰ, ਵੀਰਪਾਲ ਬਰਾੜ, ਰਾਜਦੀਪ ਸਿੰਘ, ਗੁਰਦਰਸ਼ਨ ਗਿੱਲ, ਸਵਰਨਦਾਸ ਮਹਿਤੋਂ, ਖੁਸ਼ਦੀਪ ਕੌਰ, ਅੰਮ੍ਰਿਤ ਚਹਿਲ, ਤਰਨਜੋਤ ਗੁਰਨੇ, ਭਿੰਦਰ ਕੌਰ, ਕਰਮਨ ਸੰਧੂ, ਦਲੇਲ ਮਾਨ, ਮਨਜੀਤ ਚੌਹਾਨ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ ਜੀ, ਜੁੜੇ ਰਹੋ ਇਸੇ ਤਰ੍ਹਾਂ ਸਾਂਝੇ ਪਰਿਵਾਰ ਦੇ ਨਾਲ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ, ਚੈਨਲ ਕਰ ਲਓ ਸਬਸਕ੍ਰਾਈਬ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਧੰਨਵਾਦ।